आओ सतगुरु दी महान बख्शिश कृपालता नाल धन गुरु अर्जुन साहब पिता जी दी पवित्र रचना तो बख्शिश होई सुखमनी साहब जी दी पावन पवित्र बाणी दी विचार सतगुरां दी महान आशीष नाल आरंभ करिए। पहला ही बचन विचार वास्ते मजबूर करदा है कि सुखमनी की है। संसार ते कुछ मणियां ने पारस मणि चिंता मणि मणि पत्थर नूं कहिंदे ने गज मणि सर्प मणि इन्हां मणियां दा जिक्र है शास्त्रां विच। पर गुरु अर्जन पातशाह जी ने संसार नूं सुख मणि बख्शी। पारस मणि उस नूं कहिंदे ने जिहड़ी किसे धात नूं सोना बना सकदी, पर पारस नहीं बना सकदी। शास्त्रां मुताबक गुरु दी पावन बाणी विच वी जिक्र आया है कि पारस जिहड़ा है ओह किसे धात नूं छोह के सोने तक दी गमता है सोना बना देगा, पर पारस नहीं बनाएगा। पर सतगुरु की बख्शिश कीती हुई बाणी सुखमणी सिख नूं जदों स्पर्श कर जाएगी सिख गुरु वाली पदवी ते पहुंच जाए। सिख गुरु गुरु सिख है एको गुरु उपदेश चले। यस मैटर पारस मणि जिहदे कोल हो जाए वह अमीर बन सकता है, संसारी अमीर। पर जेकर वह अमीर हो जाएगा उसनूं डर भी रहेगा कोई खो ना लए। पारस वाला लुका के रखेगा, जिस को सुखमनी आएगी सारी दुनिया में वंडेगा फिर भी अमीर है। सुखमनी कोई खो नहीं सकता, पारस मनी कोई खो सकता है। कहंदे ने चिंता मणि एक ऐसी मणि हुंदी जिसनू हाथ विच लैके जिस पदार्थ का चिंतन करिए वो मिल जाता है। पर चिंता मणि जन्म मरण नहीं कट सकती, पारस मणि जन्म मरण नहीं कट सकती। एक हाथी दे सिर विच मणि हुंदी है, एक सर्प दे सिर विच मणि हुंदी है, जिसनू गज मणि गज मैंने हाथी सर्प मणि। ये वस्तुआं गिणिया गईयां ने पुराणा मुताबक पुराणक मत मुताबक। संसार विच कुछ इतिहास कुछ मिथ्यास ते जिन्हां कोले आ जाण ओह संसारी अमीर हो सकदा है। पर सतगुरु गुरु अर्जन साहब ने कलयुग विच एक सुखमणी दी दात दित्ती गुरु नानक नाम लेवा। यह जिस दी पकड़ विच भी आ जाएगी, जिस दे हिरदे विच भी आ जाएगी, जिस दी बुद्धि विच आ जाएगी, वह आप भी अमीर होएगा, जन्म मरण तो रहत होएगा, ते जिन्हां नूं वंडेगा उन्हां नूं भी ये दात मिलेगी। सतगुरु सुखमणी साहब विच एड्रैस दस रहे ने कि सुखमणी कित्थों मिलदी है। रहाओ दी पंक्ति विच एड्रैस आएगा, किसी वस्तु दे गुण सुन के उसनूं खरीदन दी मन विच लालसा पैदा हुंदी है, डिजायर पैदा हुंदी है। अज कोई कंपनी एडवरटाइज कर देवे कि फलानी कार आई है, वह बड़ी सस्ती है, तो उहदी कंजम्पशन भी बड़ी घट है, तो असीं लोग जिहड़े कार खरीदने वाले ने गाहक बढ़ जाणगे। पर कदों जदों दी एडवरटाइज सुनी, गुण सुने, वडियाई सुनी। जदों सिख गुरु दी संगत विच आएगा, सुखमणी दे गुण सुनेगा, सुनन तों बाद इसनूं पता लगेगा एक ऐसी मणि है जिहदे नाल जन्म मरण हट सकदा है, जिहदे नाल दुख कलेश चिंतावां हट सकदियां ने, जिहदे नाल रोग हट सकदे ने, तां इह गुरु कोलों इह गाहक बणेगा। सच्चे पातशाह मैनूं भी मिलनी चाहीदी है। तां सतगुरु अर्जुन साहिब पिता महाराज इहदे विच एड्रैस भी दस रहे ने कि उह कित्थों मिलदी है ते करदी की है। रहाओ दी पंक्ति विच सुखमणी दा एड्रैस है, प्रॉपर एड्रैस। सुखमणी सुख अमृत प्रभ नाम भगत जना कै के नहीं। जे तुसी भगत जना के मन विश्राम पढ़ोगे गलत हो जाएगा सब कुछ। असी आम तौर ते भगत जना के मन विश्राम ही पढ़ते हैं, के नहीं। जेकर के पढ़िए ता अर्थ होएगा भी भगतां दे मन नूं विश्राम देंदी है। पर सतगुरु कहंदे ने एड्रैस की है सुखमणी दा, भगत जना कै मन विश्राम। गुरु के प्यारियां भगतां दे मन विच वसदी है, भाव एड्रैस है सत्संगत। सत्संगत विचों मिलदी है सुखमणी। सतगुरु ने आख्या गुरसिखा तेनू हाथियां कोल जाण दी लोड़ नहीं, तेनू सर्पां सप्पां कोल मिदण दी लोड़ नहीं, तेनू किसे पारस मणि दी लोड़ नहीं, तेनू किसे चिंता मणि दी लोड़ नहीं। तू केवल सुखमणी वास्ते अरदास करी, तेरे सारे कार्ज आपे बन जाणगे जिस दिन सुखमणी तेरे हाथ विच आ गई, जिस दिन सुखमणी तेरी बुद्धि विच आ गई, जिस दिन सुखमणी तेरे हिरदे विच टिक गई, तेरे मन विच टिक गई, अंतःकरण विच टिक गई, उस दिन तेरे कार्ज गुरु कृपा करेगा, सारे रास कर देगा। तां महाराज कह रहे ने, बख्शिश कर रहे ने, सुखमणी साहिब ते असी तां करके आख्या साडे सतगुरां दी बाणी है। बाणी दा नाम केवल सुखमणी है, ओ मणि जिस नाल लोक परलोक दे सुख मिलन, ओ मणि जिस नाल जन्म मरण निवृत्ति होवे, ओ मणि जिस नाल भरम वहम हटन, अज्ञानता हटे, संसार दे विषय विकार हटन, ऐसी मणि। तां सतगुरु कृपा करदे ने, वैसे मणि दे अर्थ भी बहुत ने।
आम तौर ते मनी किसी पत्थर नू कहा जांदा है। अज भी संसार विच ए रवायत है, कई लोग गल विच कीमती पत्थर पा के तांत्रिक विद्या वाले कहंदे ने तेरे भरम हट जाणगे, तेरे वहम हट जाणगे, तेरा आ हट जाएगा, तेनू आ मिल जाएगा। पर धन गुरु अर्जुन साहब पिता महाराज सिख नू ए वचन नहीं दे रहे। कई लोग तांत्रिक विद्या दे विच ऐसे काबू आ जाते ने, ऐसे फस जाते ने, फिर उहदे विचों निकल ही नहीं सकते। पर आम तौर ते देखिया गया उहनां दा घर ही तांत्रिक वाले लुट के खा जाते। क्यों? क्योंकि संसार दुखी है, हर बंदा किसी ना किसी पास दुखी है, हर जीव किसी ना किसी पास ऊना है, जो कोई ना कोई आसरा पालता है भी शायद इथो मेनू कोई रेमेडी मिलेगी, शायद इथो मेनू कोई रेमेडी मिलेगी, शायद इथो मेरा कोई भला होएगा, शायद इथो मेनू कोई आराम मिलेगा। तो सतगुरु अर्जुन साहब पिता महाराज मेनू अते तुहानू ये बख्शा कर रहे हैं। एक पुराने जमाने दियां मातावां बहुत चंगी तरह जानदियां ने, मनी हुंदी सी रोटी पकांदे सन घिओ वाली, जदों किसी ने सफर ते जाना होवे ओ नाल रोटी लैके जांदे सन, जिथे मर्जी भुख लगे खा लै, उसनू भी मनी कहंदे सन। अज ते ढाबे बन गए ने, होटल बन गए ने, राह विच बड़ियां जगह बन गईयां ने खलोण दियां। उन्हां जमानियां विच सफर विच इह नहीं सी। सतगुरु ने सुखमनी एक ऐसा सफर दा खाना दिता है, लोक परलोक विच सहायक है। सतगुरु कहंदे परलोक विच भी तेरे काम आएगा, लोक विच भी तू इस नाल तृप्त होएगा, विषय विकारां दे जीवन तो मुक्त हो जाएगा, तेरी जिंदगी विच खेड़ा आ जाएगा, तेरी जिंदगी विच खुशियां आ जाणगियां गुरसिखा, जे तू सुखमनी नू अडॉप्ट कर लेंगा। मनी रोटी नू भी कहंदे ने, मनी पत्थर नू भी कहंदे ने। मनी विच सर्प मनी भी है, गज मनी भी है, पारस मनी भी है, चिंता मनी भी है, पर सतगुरु अर्जुन साहब ने सिख नू सुखमनी बख्शी। आओ सतगुरु कृपा करन, बख्शिश करन। रिकॉर्डिंग वाले नू कहना सिख माइक तुहाडे अगे रख दिंदे बोलन वास्ते, पढ़ने वास्ते, करो कृपा, पढ़ो फिर। नहीं बचिए। गौड़ी सुखमनी महला पंजवा। गौड़ी राग है, सुखमनी बाणी दा नाम है। गौड़ी ते सुखमनी थोड़ा विश्राम दे के पढ़ना है। जे गौड़ी सुखमनी कट्ठी पढ़ दांगे ता ऐसा लगेगा शायद जिवें गौड़ी सुखमनी ही बाणी दा नाम है। गौड़ी तो बाद बाज है, थोड़ा अल्प विश्राम है। गौड़ी राग है, गौड़ी विच फिर अगों कई रागणियां ने बाणी आप जी पढ़ दे, गौड़ी चेती, गौड़ी बैरागन, गौड़ी पूर्वी। पर सतगुरु कह रहे ने गौड़ी सुखमनी, गौड़ी राग है, सुखमनी बाणी दा नाम है। महला पंजवां शरीर करके पंजवें गुरु अर्जन पातशाह। महला दा मतलब है शरीर, क्योंकि सारे गुरु ग्रंथ साहिब जी अंदर गुरु नानक साहब तो लैके गुरु पंचम पातशाह ते गुरु तेग बहादुर साहब पातशाह जी दे नाम नाल केवल नानक शब्द ही लगा है। इस वास्ते सानू किवें पता लगदा केड़े सतगुरां दी बाणी है, तां महाराज ने शब्द वरत्या महला दूजा, शरीर करके दूसरे, जोत करके एक। महला तीजा, शरीर करके तीसरे, जोत करके एक। महला चौथा, शरीर करके चौथे, जोत करके एक। महला पंजवा, शरीर करके पंजवें, जोत करके एक। महला नावा, शरीर करके नावें ते जोत करके एक। जोत ने बदली, शरीर बदले ने। जोत ओहा जुगत साए सह काया फेर पलटी है। शरीर बदले ने, जोत नहीं बदली, जोत कदी भी नहीं बदली, जोत नहीं बदलेगी, वो सारे में एक है, सब मैं जोत जोत है। तो गुरु साहब कह रहे ने, महाराज ने आरंभ किया गौड़ी सुखमनी महला पंजवा, शरीर करके पंजवे, ते श्लोक शुरू कर रहे ने। इस पवित्र बाणी अंदर 24 श्लोक ने ते 24 अष्टवनियां ने। ते श्लोक कहंदे किसनू ने, ये गल बहुत रमज दी है, बहुत डूंगी है। बहुत सारे विचार नू, बहुत सारी गल नू घट तो घट लफजा विच कलम बंद करन दा नाम श्लोक है। बहुत सारी गल नू, बहुत सारी वार्ता नू, बहुत सारे विचारधारा नू मिनिमम घट तो घट लफजा विच गुंद देना, इसनू श्लोक कहंदे ने। तुसी देखोगे सुखमनी साहब जी दी पवित्र बाणी अंदर सतगुरां दी महान कृपा है, बख्शिश है, श्लोक केवल दो पंक्तियां दा है, पर अष्टपदी 80 पंक्तियां दी, 80 लाइनां ने। सारी अष्टपदी श्लोक दे आले दुआले घूमेंगे। जदों तुसी चंगी तरह विचार नाल देखोगे
सारी अष्टपदी अपने सलोक दी ही परिक्रमा करेगी। क्यों? जिन्नी भी सारे शास्त्र ने बाणी है सब एक ओंकार दे आले दुआले परिक्रमा कर रही है। जितनी भी मैं कई बार कहना हुना, जिस तरह एक जिम्मेदार बहुत एक एकड़ विच फसल बीजदा है, एकड़ 4840 स्क्वायर यार्ड दा हुंदा है, जदों फसल पक जांदी है ता एक ट्रॉली च आ जांदी है, ट्रॉली केवल 10 फुट दी हुंदी है, ते जदों फसल लेके मंडी वेचण वास्ते जांदा है ओ ट्रॉली दी फसल दे पैसे 4 इंच दी जेब च आ जांदे ने, जदों सराफ दी दुकान ते जांदा है ते 4 इंच दी जेब दे पैसियां दी छाप केवल एक उंगल ते आ जांदी है, ते जदों छाप नूं लै के हीरा खरीदना चाहुंदा ते उस तों भी छोटा हो जाता है। तो सतगुरु ने बाणी च आख्या सूखम मैं जाना अस्थूल, तो सतगुरु कृपा करदे ने, बख्शिश करदे ने, कृपालता करदे ने, सलोक सूक्ष्म है, छोटा है, सारी अष्टपदी उसके आले दुआले घूमेगी, उसके विस्तार है, उसके अस्थूल रूप है। तो पातशाह बख्शिश कर रहे ने, कृपालता कर रहे ने, सलोक गुरु ग्रंथ साहिब जी अंदर ये विचारधारा है, शब्द भी ने, अष्टपदियां भी ने, श्लोक भी ने, छंद भी ने। तो महाराज श्लोक कह रहे ने, श्लोक तो पहला गुरुदेव ने मंगला चरण कीता, एक ओंकार सतगुर प्रसाद, एका हमेशा ओंकार तो थोड़ा वखरा पढ़ना है, एक ओंकार ओ परमेश्वर एक है, गुरु साहब कहने उस नाम कहता है, कोई अला कहता है, कोई वाहेगुरु कहता है, कोई बीठल कहता है, कोई गरदारी कहता है, कोई मुरारी कहता है, उसके वखरे वखरे कर्म नाम ने, पर सतगुरु ताई दसम पातशाह कहते हैं अनाम है, तेरा कोई भी नाम नहीं, ते सारे नाम भी तेरे ने। गुरुदेव कह रहे हैं दुनिया के लोग को परमेश्वर एक है, एक ओंकार। महाराज कहते हैं सब की उत्पत्ति करने वाला है, सारिया नु पैदा करने वाला वो है, सर्व व्यापक भी हुई है, सब नु पैदा करना, सब नु पालना करने वाला, ते सब नु लै करने वाला, उस तो सिवाय होर कोई ताकत ना उत्पत्ति वाली है, ना पालना करने वाली है, ना लै करने वाली है। यह सिद्धांत गुरु नानक पातशाह ने बख्शिया, क्योंकि गुरु नानक साहब जी के आने तो पहला संसार गिणदा सी देवी देवत्या दी, भी कोई देवता पैदा करने वाला है, कोई पालना करने वाला है, कोई लै करने वाला है, पर गुरु नानक पातशाह कहते नहीं, केवल ते केवल भाई परमेश्वर ही पैदा करने वाला है, उही पालना करने वाला है, उही लय करने वाला है, देवी देवते सब ओदे हुक्म विच चल रहे। तो गुरु साहब कृपा करते ने, बख्शिश करते ने, कृपालता करते ने, एक ओंकार त्यो एक सारियां दे विच हुंदिया होया भी किसी नाल लिपाए मान नहीं अलिपत है, जैसे बिजली माइक नाल अटैच हुई, कोई बिजली का रूप नहीं बदलिया, माइक तो तार कढ के पखे नाल चलाती पखा चलन लग पे बिजली नूं की फर्क पिया, पखे चो चढ़ के लाइट नाल जोड़ दी बल्ब जग गया बिजली नूं कोई फर्क पिया, जी ओदे तो चढ़ के किसी मोटर नाल जोड़ दी मोटर चलन लग पई, मोटर चलन नाल माइक दी आवाज नाल बल्ब दी लाइट नाल जां पखे दी आरपीएम नाल बिजली च कोई परिवर्तन नहीं आया। इसी तरह ही परमेश्वर दी चेतन सत्ता हर एक विच काम कर रही है, उसकी चेतन सत्ता हर एक आकार विच चल रही है, पर किसी आकार नाल ओ लिपायमान नहीं, किसी आकार नाल उसका आकार नहीं बदलिया, बिजली का आकार माइक विच आउण नाल नहीं बदलिया, बल्ब जगण नाल नहीं बदलिया, पखा चलण नाल नहीं बदलिया, बदलिया कोई कि बिजली दी तार जेकर पखे नूं लाती कि बिजली कोई घूमन लग पई है, पखा ही घूम रहा है। तो सतगुरु जे मोटर नाल जोड़ दी मोटर चलन लग पई है कि बिजली नूं की फर्क पिया, तो गुरु साहब कहते हैं इस तरह उसकी चेतन सत्ता सारिया विच चल रही है, ना वो स्त्री रूप होण करके स्त्री बन गई है, ना बंदे दे रूप होण करके कोई बंदा बन गया, ना किसी चोर दे नाल होण करके कोई मैला हो गया, ना किसी साध नाल होण करके ज्यादा पवित्र हो गया, उसकी चेतन सत्ता ज्यों की त्यों काम कर रही है सारे विच, उहदे विच कोई परिवर्तन नहीं, परिवर्तन है केवल मन विच ते बुद्धि विच, परिवर्तन आया पखे विच खलोता से चलन लग पे बंद कराने खुल जाएगा, परिवर्तन आया केवल माइक विच आवाज देने लग पे बंद कराने बुझ जाएगा, उसनु कोई फर्क नहीं। तो गुरु साहब कृपा कर रहे ने, बख्शिश कर रहे ने, मेनू तुहानू यह रहमत कर रहे ने, दस रहे ने कि भाई परमेश्वर एक है, वह सारिया नू पैदा करने वाला है, सारिया की पालना करने वाला है, सारिया नू अपने विच लै करने वाला है, ऐसे परमेश्वर की प्राप्ति लखता कित्थों हुंदी है, सतगुर प्रसाद पूर्ण गुरु की कृपा द्वारा, प्रसाद दे दिन सियारी है, कृपा द्वारा
ਪੂਰਨ ਗੁਰੂ ਦੀ ਕਿਰਪਾ ਤੋਂ ਬਗੈਰ ਅੱਜ ਤੱਕ ਕਿਸੇ ਨੂੰ ਨਾ ਪਰਮੇਸ਼ਰ ਦੀ ਲਖਤਾ ਹੋਈ ਹੈ ਨਾ ਹੋ ਸਕਦੀ। ਗੁਰੂ ਸਾਹਿਬ ਦੇ ਅਮੋਲਕ ਬੋਲ ਨੇ, ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮਾ ਨਾਰਦ ਵੇਦ ਵਿਆਸਾ ਕੋਏ। ਸਤਿਗੁਰ ਕਹਿੰਦੇ ਬ੍ਰਹਮਾ ਜੀ ਨੂੰ ਪੁੱਛ ਲੈ, ਨਾਰਦ ਜੀ ਨੂੰ ਪੁੱਛ ਲੈ, ਵੇਦ ਵਿਆਸ ਜੀ ਨੂੰ ਪੁੱਛ ਲੈ, ਬਗੈਰ ਗੁਰੂ ਤੋਂ ਅੱਜ ਤੱਕ ਕਿਸੇ ਨੂੰ ਵੀ ਗਿਆਨ ਦੀ ਪ੍ਰਾਪਤੀ ਨਹੀਂ ਹੋਈ। ਗੁਰੂ ਤੋਂ ਬਗੈਰ ਗਿਆਨ ਇਸ ਤਰ੍ਹਾਂ ਕਹਿ ਸਕਦਾ ਜੀਵਨ ਵਿੱਚ, ਜਿਸ ਜਗ੍ਹਾ ਤੇ ਕਿਸੇ ਬੱਚੀ ਦੇ ਪੈਰ ਨਹੀਂ ਪਏ, ਜੇ ਮਾਂ ਦੇ ਪੈਰ ਹੀ ਨਹੀਂ ਪਏ, ਬੱਚਾ ਕਿੱਥੋਂ ਆ ਜਾਏਗਾ। ਤਾਂ ਗੁਰੂ ਸਾਹਿਬ ਕਹਿ ਰਹੇ, ਬਖਸ਼ਿਸ਼ ਕਰ ਰਹੇ ਨੇ, ਕਿਰਪਾਲਤਾ ਕਰ ਰਹੇ ਨੇ। ਮਹਾਰਾਜ ਕਹਿੰਦੇ ਨੇ, ਇੱਕ ਉਹ ਅਹੰਕਾਰ ਸਤਿਗੁਰ ਪ੍ਰਸਾਦ ਕੇ ਪਰਮੇਸ਼ਰ ਇੱਕ ਹੈ, ਉਹ ਸਭ ਦੀ ਪੈਦਾ ਕਰਨ ਵਾਲਾ, ਸਭ ਦੀ ਪਾਲਣਾ ਕਰਨ ਵਾਲਾ, ਸਭ ਨੂੰ ਲੈ ਕਰਨ ਵਾਲਾ ਵੀ ਉਹੀ ਹੈ, ਜਿਸ ਨੂੰ ਮਹਾਰਾਜ ਨੇ ਇੱਕੋ ਬੋਲ ਚ ਆਖਿਆ, ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਪ੍ਰਾਪਤ ਕਿਵੇਂ ਹੁੰਦਾ? ਪੂਰਨ ਗੁਰੂ ਦੀ ਕਿਰਪਾ ਦੁਆਰਾ। ਪੂਰਨ ਗੁਰੂ ਦੀ ਕਿਰਪਾ ਤੋਂ ਬਗੈਰ ਅੱਜ ਤੱਕ ਪਰਮੇਸ਼ਰ ਅੰਦਰ ਹੁੰਦਿਆਂ ਹੋਇਆਂ ਕਿਸੇ ਨੂੰ ਲਖਤਾ ਨਹੀਂ ਹੋਈ। ਵਸਦਾ ਸਭ ਦੇ ਅੰਦਰ ਹੈ, ਅੱਗ ਸਾਰੀ ਲੱਕੜਾਂ ਵਿੱਚ ਵਸਦੀ ਹੈ, ਕੋਈ ਐਸੀ ਲੱਕੜ ਨਹੀਂ ਜਿਹਦੇ ਵਿੱਚ ਅੱਗ ਨਹੀਂ। ਭਾਵੇਂ ਤੁਸੀਂ ਅਮੈਰੀਕਾ ਤੋਂ ਲਿਆਓ ਲੱਕੜ, ਉਹਦੇ ਵਿੱਚ ਵੀ ਅੱਗ ਹੋਏਗੀ। ਭਾਵੇਂ ਆਸਟ੍ਰੇਲੀਆ ਤੋਂ ਲਿਆਓ, ਉਹਦੇ ਵਿੱਚ ਵੀ ਅੱਗ ਹੋਏਗੀ। ਭਾਵੇਂ ਤੁਸੀਂ ਰਸ਼ੀਆ ਤੋਂ ਲਿਆਓ ਅੱਗ, ਉਹਦੇ ਵਿੱਚ ਹਿੰਦੁਸਤਾਨ ਤੋਂ ਲਿਆਓ ਅੱਗ, ਉਹਦੇ ਵਿੱਚ ਵੀ ਹੈ। ਪਰ ਅੱਗ ਲੱਕੜ ਦੇ ਵਿੱਚ ਹੈ, ਪ੍ਰਗਟ ਕਦੋਂ ਹੋਈ ਹੈ? ਜਦੋਂ ਬਲਦੀ ਲੱਕੜ ਦੀ ਸੰਗਤ ਹੋਈ ਹੈ। ਬਲਦੀ ਅਗਨੀ ਦੀ ਸੰਗਤ ਤੋਂ ਬਗੈਰ ਅੱਜ ਤੱਕ ਲੱਕੜ ਵਿੱਚ ਅੱਗ ਹੁੰਦਿਆਂ ਪ੍ਰਗਟ ਨਹੀਂ ਹੋਈ। ਇਹ ਨਹੀਂ ਕਹਿ ਸਕਦੇ ਅੱਗ ਕਿਉਂ ਬਾਹਰੋਂ ਆਈ ਹੈ। ਅੱਗ ਲੱਕੜ ਦੇ ਵਿੱਚ ਸੀ, ਪਰ ਪ੍ਰਗਟ ਉਦੋਂ ਹੋਈ ਹੈ ਜਦੋਂ ਬਲਦੀ ਹੋਈ ਲੱਕੜ ਦੀ ਸੰਗਤ ਹੋਈ ਹੈ। ਠੀਕ ਇਸੇ ਤਰ੍ਹਾਂ ਪਰਮੇਸ਼ਰ ਸਾਰਿਆਂ ਦੇ ਅੰਦਰ ਹੈ, ਪ੍ਰਗਟ ਉਦੋਂ ਹੁੰਦਾ ਜਦੋਂ ਗੁਰੂ ਦੀ ਬਖਸ਼ਿਸ਼ ਹੋਈ ਕਿਸੇ ਦੀ ਸੰਗਤ ਹੁੰਦੀ ਹੈ, ਗੁਰੂ ਦੀ ਸੰਗਤ ਹੁੰਦੀ ਹੈ, ਸਤਸੰਗਤ ਹੁੰਦੀ ਹੈ। ਤਾਂ ਗੁਰੂ ਸਾਹਿਬ ਕਹਿ ਰਹੇ ਨੇ, ਭਾਈ ਗੁਰੂ ਦੀ ਕਿਰਪਾ ਤੋਂ ਬਗੈਰ ਉਹ ਪਰਮੇਸ਼ਰ ਅੰਦਰ ਹੁੰਦਿਆਂ ਹੋਇਆਂ ਵੀ ਪ੍ਰਗਟ ਨਹੀਂ ਹੁੰਦਾ। ਗੁਰੂ ਦੀ ਕਿਰਪਾ ਦੁਆਰਾ, ਸਤਿਗੁਰ ਪ੍ਰਸਾਦ, ਪ੍ਰਸਾਦ ਦੇ ਦੱਦੇ ਨੂੰ ਸਿਆਰੀ ਹੈ, ਗੁਰੂ ਕਿਰਪਾ ਦੁਆਰਾ। ਤੇ ਮਹਾਰਾਜ ਕਹਿੰਦੇ ਨੇ, ਆਓ ਸਤਿਗੁਰੂ ਜੀ ਪਹਿਲੇ ਸਲੋਕ ਵਿੱਚ ਕੀ ਬਖਸ਼ਿਸ਼ ਕਰ ਰਹੇ ਨੇ, ਕਿਰਪਾਲਤਾ ਕਰਦੇ ਨੇ। ਹਾਂਜੀ, ਆਦਿ ਗੁਰੇ ਨਮਹਿ। ਹੁਣ ਆਦਿ ਦੇ ਦੱਦੇ ਨੂੰ ਸਿਆਰੀ ਹੈ। ਇੱਥੇ ਜਾ ਕੇ ਮੈਂ ਕੱਲ ਵੀ ਸ਼ਾਇਦ ਪਰਸੋਂ ਡਾਕਟਰ ਰਾਣੀ ਹੋਰਾਂ ਦੇ ਗੱਡੀ ਵਿੱਚ ਗੁਟਕਾ ਪਿੱਛੇ ਪਿਆ ਸੀ, ਉਹ ਪੜ੍ਹ ਕੇ ਵੇਖਿਆ, ਉਹਦੇ ਚ ਲਿਖੇ ਨੇ ਅਰਥ ਸੁਖਮਨੀ ਸਾਹਿਬ ਜੀ ਦਾ ਸੀ ਸ਼ਾਇਦ, ਸੁੰਦਰ ਗੁਟਕਾ, ਪਰ ਆਪਣੀ ਆਪਣੀ ਬੁੱਧ ਮੁਤਾਬਕ। ਪਰ ਇਹ ਆਦਿ ਸ਼ਬਦ ਬਹੁਤ ਗਹਿਰਾ ਹੈ। ਆਮ ਤੌਰ ਤੇ ਜਦੋਂ ਦੀ ਰਚਨਾ ਹੋਈ ਹੈ ਤੇ ਜੀਵ ਨੂੰ ਕੋਈ ਸੋਝੀ ਆਈ ਹੈ, ਬੰਦੇ ਨੇ ਤਿੰਨ ਕਾਲ ਗਿਣੇ ਨੇ, ਪ੍ਰੈਜੈਂਟ, ਪਾਸਟ ਤੇ ਫਿਊਚਰ, ਵਰਤਮਾਨ ਕਾਲ, ਭਵਿਸ਼ਯ ਕਾਲ ਤੇ ਭੂਤ ਕਾਲ। ਪਰ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ ਚਾਰ ਕਾਲ ਗਿਣੇ ਨੇ, ਜਪਜੀ ਸਾਹਿਬ ਜੀ ਦੇ ਪਹਿਲੇ ਸ਼ਲੋਕ ਵਿੱਚ, ਆਦਿ ਸੱਚ। ਜਦੋਂ ਇਹ ਕੁਦਰਤ ਕਾਇਨਾਤ ਬਣੀ ਨਹੀਂ ਸੀ, ਇਹ ਜ਼ਮੀਨ ਨਹੀਂ ਸੀ, ਇਹ ਖੰਡ ਬ੍ਰਹਿਮੰਡ ਨਹੀਂ ਸਨ, ਇਹ ਧਰਤੀ ਨਹੀਂ ਸੀ, ਆਕਾਸ਼ ਨਹੀਂ ਸੀ, ਇਹ ਤੱਤ ਨਹੀਂ ਸਨ, ਇਹ ਜੀਵ ਨਹੀਂ ਸਨ, ਉਸ ਤੋਂ ਪਹਿਲਾਂ ਵੀ ਕੋਈ ਚੀਜ਼ ਹੈ ਸੀ, ਆਦਿ ਮੈਨੇ ਮੁੱਢ ਤੋਂ। ਤਾਂ ਇੱਥੇ ਸਤਿਗੁਰੂ ਜੀ ਉਸ ਆਦਿ ਸ਼ਕਤੀ ਦੀ ਗੱਲ ਗੁਰੂ ਅਰਜਨ ਪਾਤਸ਼ਾਹ ਕਰ ਰਹੇ ਨੇ, ਆਖਿਆ ਮੈਂ ਸਭ ਤੋਂ ਪਹਿਲੇ ਗੁਰੂਆਂ ਦੇ ਗੁਰੂ ਪਰਮੇਸ਼ਰ ਨੂੰ ਨਮਸਕਾਰ ਕਰਦਾ। ਜੇ ਟਾਈਮ ਦੇ ਲਿਹਾਜ਼ ਨਾਲ ਸੋਚੀਏ ਤਾਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ 540 ਸਾਲ ਤੋਂ ਪਹਿਲਾਂ ਤੇ ਨਹੀਂ ਸਨ ਸੰਸਾਰ ਦੇ, ਤੇ ਇਸਲਾਮ ਵੀ 1450, ਹਜ਼ਰਤ ਮੁਹੰਮਦ ਸਾਹਿਬ ਵੀ ਨਹੀਂ ਸਨ ਹੈਗੇ, ਹਜ਼ਰਤ ਈਸਾ ਵੀ 2050 ਸਾਲ ਤੋਂ ਪਹਿਲਾਂ ਕੋਈ ਨਹੀਂ ਸਨ, ਮਹਾਤਮਾ ਬੁੱਧ ਤੇ ਮਹਾਵੀਰ ਜਿੱਥੋਂ ਜੈਨ ਧਰਮ ਤੇ ਬੁੱਧ ਧਰਮ ਚੱਲੇ ਨੇ, ਅੱਜ ਤੋਂ 2500 ਸਾਲ ਪਹਿਲਾਂ ਕੋਈ ਨਹੀਂ ਸਨ, ਤੇ 5000 ਸਾਲ ਪਹਿਲਾਂ ਵੇਦ ਵੀ ਨਹੀਂ ਸਨ, ਤੇ ਫਿਰ ਕੀ ਕਹਿ ਦਈਏ, ਇਸ ਤੋਂ ਪਹਿਲਾਂ ਪਰਮੇਸ਼ਰ ਵੀ ਕੋਈ ਨਹੀਂ ਸੀ, ਫਿਰ ਤੇ ਇਹੀ ਕਹਿਣਾ ਪਏਗਾ ਨਾ। ਪਰ ਨਹੀਂ, ਸਤਿਗੁਰੂ ਨੇ ਪਾਤਸ਼ਾਹ ਜੀ ਨੇ ਬਾਣੀ ਵਿੱਚ ਬਖਸ਼ਿਸ਼ ਕੀਤਾ ਮਾਰੂ ਰਾਗ ਵਿੱਚ, ਅਰਬਦ ਨਰਬਦ ਤੁੰਦੂਕਾਰਾ, ਉਸ ਤੋਂ ਪਹਿਲਾਂ ਵੀ ਕੋਈ ਆਦਿ ਸ਼ਕਤੀ ਹੈ ਸੀ, ਜਿਸ ਨੂੰ ਸੁਨ ਅਵਸਥਾ ਕਹਿੰਦੇ ਨੇ, ਅਫੁਰ ਅਵਸਥਾ ਕਹਿੰਦੇ ਨੇ। ਤਾਂ ਗੁਰੂ ਸਾਹਿਬ ਕਹਿ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ, ਮਹਾਰਾਜ ਕਹਿੰਦੇ ਨੇ, ਮੇਰੀ ਐਸੇ ਪਰਮੇਸ਼ਰ ਨੂੰ ਆਦਿ ਗੁਰੇ ਨਮੈ, ਮੁੱਢ ਤੋਂ ਜਿਹੜਾ ਸਾਰਿਆਂ ਦਾ ਮੁੱਢ ਮੂਲ ਹੈ, ਨਿਰਗੁਣ ਸਰੂਪ ਪਰਮੇਸ਼ਰ ਨੂੰ ਮੇਰੀ ਨਮਸਕਾਰ ਹੈ। ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਨੇ, ਜੁਗਾਦ ਗੁਰੇ ਨਮੈ। ਆਮ ਤੌਰ ਤੇ ਕਈ ਸੱਜਣਾਂ ਨੇ, ਵਿਦਵਾਨਾਂ ਨੇ ਇਸਦੇ ਅਰਥ ਇਸ ਤਰ੍ਹਾਂ ਕੀਤੇ ਨੇ ਵੀ ਆਦਿ ਗੁਰੂ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਆਖਿਆ, ਪਰ ਐਸਾ ਲੱਗਦਾ ਨਹੀਂ ਹੈ। ਜੁਗਾਦ ਉਹਨਾਂ ਨੇ ਗੁਰੂ ਅੰਗਦ ਸਾਹਿਬ ਨੂੰ ਆਖਿਆ, ਪਰ ਜੁਗਾਦ ਦੇ ਦੱਦੇ ਨੂੰ ਸਿਆਰੀ ਹੈ, ਇਸ ਕਰਕੇ ਉਹ ਅਰਥ ਨਹੀਂ ਬਣ ਸਕਦਾ। ਜੁਗਾਦ ਦਾ ਮਤਲਬ ਹੁੰਦਾ ਹੈ ਯੁੱਗਾਂ ਵਿੱਚ, ਯੁੱਗ ਆਦਿਕ,
ਆਖਿਆ ਮੇਰੀ ਉਸਨੂੰ ਨਮਸਕਾਰ ਹੈ ਜਿਹੜਾ ਦੇਸ਼ ਕਾਲ ਦੀ ਹੋਂਦ ਤੋਂ ਪਰੇ ਹੈ, ਸਮੇਂ ਦੀ ਬੰਦਿਸ਼ ਵਿੱਚ ਨਹੀਂ ਬੰਨ ਸਕਦਾ ਉਹ। ਕਿੰਨੀ ਵਾਰੀ ਤ੍ਰੇਤਾ ਯੁੱਗ ਆਇਆ, ਕਿੰਨੀ ਵਾਰੀ ਦੁਆਪਰ ਆਇਆ, ਕਿੰਨੀ ਵਾਰੀ ਸਤਯੁਗ ਆਇਆ, ਕਿੰਨੀ ਵਾਰੀ ਕਲਯੁਗ ਆਇਆ, ਪਰ ਉਹ ਤੇ ਨਹੀਂ ਬਦਲਿਆ। ਜੁਗਾਦ ਜੁਗ ਆਦਕ, ਜਿਹੜਾ ਜੁਗਾਂ ਵਿੱਚ ਵੀ ਬਦਲਿਆ ਨਹੀਂ, ਯੁੱਗ ਬਦਲ ਗਏ ਨੇ, ਜਿਹਦੇ ਤੇ ਦੇਸ਼ ਕਾਲ ਦਾ ਕੋਈ ਅਸਰ ਨਹੀਂ। ਇੱਥੋਂ ਤੁਸੀਂ ਹੁਣ ਹਿੰਦੁਸਤਾਨ ਚਲੇ ਜਾਓ, ਮੌਸਮ ਬਦਲ ਜਾਏਗਾ, ਉੱਥੇ ਬਰਫ਼ ਪੈ ਰਹੀ ਹੈ। ਕੀ ਪਰਮੇਸ਼ਰ ਵੀ ਬਦਲਿਆ? ਅੱਜ ਦੀ ਸਾਇੰਸ ਇਹ ਪ੍ਰੂਵ ਕਰ ਰਹੀ ਹੈ ਕਿ ਇੱਥੇ ਦਿਨ ਹੁੰਦਾ ਤੇ ਅਮਰੀਕਾ ਵਿੱਚ ਰਾਤ ਹੁੰਦੀ ਹੈ, ਕਿ ਫਿਰ ਰੱਬ ਉੱਥੇ ਬਦਲ ਗਿਆ? ਨਹੀਂ ਬਦਲਿਆ। ਉਹ ਦੇਸ਼ ਕਾਲ ਦੀ ਹੱਦ ਤੋਂ ਪਰੇ ਹੈ, ਉਹਦੇ ਤੇ ਕਿਸੇ ਮੌਸਮ ਦਾ ਕੋਈ ਅਸਰ ਨਹੀਂ, ਕਿਸੇ ਟਾਈਮ ਦਾ ਕੋਈ ਅਸਰ ਨਹੀਂ, ਕਿਸੇ ਦੇਸ਼ ਦਾ ਕੋਈ ਅਸਰ ਨਹੀਂ, ਕਿਸੇ ਅੱਖਰ ਦਾ ਕੋਈ ਅਸਰ ਨਹੀਂ, ਕਿਸੇ ਇਲਮ ਦਾ ਕੋਈ ਅਸਰ ਨਹੀਂ। ਸੰਸਕ੍ਰਿਤ ਵਾਲਾ ਉਸਦਾ ਰਸ ਲਵੇ ਉਸਨੂੰ ਵੀ ਓਨਾ ਹੀ ਆਏਗਾ, ਗੁਰਮੁਖੀ ਵਾਲਾ ਰਸ ਲਏ ਉਸਨੂੰ ਵੀ ਓਨਾ ਹੀ ਆਏਗਾ, ਅੰਗਰੇਜ਼ੀ ਵਾਲਾ ਲਏਗਾ ਉਸਨੂੰ ਵੀ ਆਏਗਾ। ਜਿਸ ਭਾਸ਼ਾ ਵਿੱਚ ਵੀ ਉਸਨੂੰ ਕਿਸੇ ਨੇ ਯਾਦ ਕੀਤਾ, ਜਿਸ ਨਾਮ ਵਿੱਚ ਵੀ ਉਸਨੂੰ ਕਿਸੇ ਨੇ ਯਾਦ ਕੀਤਾ, ਉਹ ਅਨਾਮ ਉੱਥੇ ਹੀ ਉਹਦੇ ਪ੍ਰਗਟ ਹੋ ਗਿਆ। ਤਾਂ ਗੁਰੂ ਸਾਹਿਬ ਕਹਿ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ। ਤਾਂ ਮਹਾਰਾਜ ਨੇ ਆਖਿਆ, ਠਾਕੁਰ ਜਾਂ ਸਿਮਰਾਂ ਤੂੰ ਤਾਹੀਂ, ਜਿੱਥੇ ਹਰ ਆਰਾਧਿਆ ਤਿੱਥੇ ਹਰ ਮਿਤ ਸਹਾਰੀ। ਤਾਂ ਗੁਰੂ ਸਾਹਿਬ ਕਹਿੰਦੇ, ਜੁਗਾਦ ਗੁਰ ਏ ਨਮਹਿ, ਜਿਹੜਾ ਜੁਗਾਂ ਵਿੱਚ ਵੀ ਬਦਲਿਆ ਨਹੀਂ, ਐਸੇ ਪਰਮੇਸ਼ਰ ਨੂੰ ਮੇਰੀ ਨਮਸਕਾਰ ਹੈ। ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਨੇ, ਕਿਉਂਕਿ ਮੰਗਲਾਚਰਨ ਸ਼ੁਰੂ ਹੋ ਰਿਹਾ ਹੈ, ਮੰਗਲਾਚਰਨ ਦਾ ਸ਼ਲੋਕ ਹੈ। ਤਾਂ ਮਹਾਰਾਜ ਅਗਲੀ ਪੰਕਤੀ ਵਿੱਚ ਇਹ ਦੋ, ਇੱਕ ਪੰਕਤੀ ਵਿੱਚ ਜਿਹੜੇ ਦੋ ਆਏ ਨੇ, ਆਦ ਗੁਰੇ ਨਮਹਿ, ਜੁਗਾਦ ਗੁਰੇ ਨਮਹਿ, ਇਹ ਪਰਮੇਸ਼ਰ ਦੇ ਨਿਰਗੁਣ ਸਰੂਪ ਨੂੰ ਨਮਸਕਾਰ ਹੈ। ਆਓ ਸਤਿਗੁਰੂ ਅੱਗੋਂ ਸਰਗੁਣ ਸਰੂਪ ਦੀ ਗੱਲ ਕਰਨ ਲੱਗੇ ਨੇ। ਚਲੋ, ਸਤਿਗੁਰੇ ਨਮਹਿ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਭ ਤੋਂ ਪਹਿਲੇ ਸਤਿਗੁਰੂ ਨੂੰ ਗੁਰੂ ਅਰਜਨ ਸਾਹਿਬ ਜੀ ਨੇ ਨਮਸਕਾਰ ਕੀਤੀ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰਦਾ, ਜਿੱਥੋਂ ਇਹ ਸਾਡੀ ਸੰਪਰਦਾ ਚੱਲੀ ਹੈ। ਜਦੋਂ ਤੁਸੀਂ ਗੁਰੂ ਅਰਜਨ ਸਾਹਿਬ ਜੀ ਦੇ ਬੋਲ ਪੜੋਗੇ, ਤੁਹਾਨੂੰ ਇਹ ਸ਼ਬਦ ਵਿੱਚ ਸਪਸ਼ਟ ਦਿਸੇਗਾ, ਜਿਸ ਕੇ ਸਿਰ ਉੱਪਰ ਤੂੰ ਸਵਾਮੀ, ਸੋ ਦੁੱਖ ਇਕੱਠਾ ਨਾ ਪੜਿਆ ਕਰੋ, ਗਲਤ ਹੋ ਜਾਏਗਾ। ਸੋ ਦੁੱਖ ਜਦੋਂ ਪੜੀਏ ਤੇ ਅਰਥ ਬਣਦਾ ਵੀ ਉਹ ਦੁੱਖ, ਪਰ ਜਦੋਂ ਸੋ ਵੱਖਰਾ ਕਰ ਦਿਓਗੇ, ਗੱਲ ਬਿਲਕੁਲ ਸਪਸ਼ਟ ਹੋ ਜਾਏਗੀ। ਸੋ ਦੁੱਖ ਕੈਸਾ ਪਾਵੈ, ਸੋ ਮੈਨੇ ਉਹ ਆਦਮੀ, ਉਹ ਜੀਵ। ਅਸੀਂ ਆਮ ਤੌਰ ਤੇ ਸੋ ਦੁੱਖ ਇਕੱਠਾ ਹੀ ਪੜ ਜਾਂਦੇ ਹਾਂ। ਗੁਰਦੇਵ ਨੇ ਤਾਂ ਇੱਕ ਇੱਕ ਬਚਨ ਨੂੰ ਇੰਨੀ ਬਰੀਕੀ ਨਾਲ ਗੁੰਦਿਆ ਹੈ। ਮਹਾਰਾਜ ਕਹਿੰਦੇ, ਜਿਸ ਕੇ ਸਿਰ ਉੱਪਰ ਤੂੰ ਸਵਾਮੀ, ਸੋ ਦੁੱਖ ਕੈਸਾ ਪਾਵੈ। ਜੇ ਅਸੀਂ ਸੋ ਦੁੱਖ ਇਕੱਠਾ ਪੜੀਏ, ਫਿਰ ਤੇ ਕੋਈ ਦੁੱਖ ਦੀ ਹੋਏਗੀ ਗੱਲ ਹੋ ਰਹੀ, ਉਹ ਦੁੱਖ। ਪਰ ਮਹਾਰਾਜ ਕਹਿੰਦੇ ਨੇ, ਉਹ ਜੀਵ ਦੁੱਖ ਕਿਵੇਂ ਪਾ ਸਕਦਾ ਜਿਹਦੇ ਤੇ ਤੇਰੀ ਰਹਿਮਤ ਦਾ, ਬਖਸ਼ਿਸ਼ ਦਾ ਹੱਥ ਹੋਵੇ? ਅਗਲੀ ਪੰਕਤੀ ਇਸ ਤੋਂ ਹੋਰ ਵੀ ਗਹਿਰੀ ਹੈ, ਜੋ ਕਿ ਦਰਮਿਆਨ ਚ ਸ਼ਬਦ ਆ ਗਿਆ, ਮੈਂ ਤੁਹਾਡੇ ਨਾਲ ਗੁਰੂ ਦੀ ਕਿਰਪਾ ਨਾਲ ਸਾਂਝਾ ਕਰ ਦੇਵਾਂ। ਅਗਲੀ ਪੰਕਤੀ ਕੀ ਹੈ? ਹਾਂ, ਬਹੁਤ ਵਧੀਆ। ਹਾਂ, ਮਰਨਾ ਚੀਤ, ਕੀ ਮਤਲਬ ਹੈ ਇਸਦਾ? ਬੋਲ ਨਾ ਜਾਣਾ ਮਾਇਆ ਮਤ ਮਾਤਾ, ਮਰਨਾ ਚੀਤ ਨਾ ਆਵੇ। ਕੀ ਅਰਥ ਇਸ ਪੰਕਤੀ ਦਾ? ਕਿੰਨੀ ਵਾਰੀ, ਮੇਰੇ ਖਿਆਲ ਹਜ਼ਾਰਾਂ ਵਾਰੀ ਸੁਣਿਆ ਸ਼ਬਦ ਹੈ। ਰਾਗੀਆਂ ਨੂੰ ਆਖਿਆ ਵੀ ਸੁਣਾਓ ਜੀ, ਹੁਕਮਨਾਮਾ ਜੇ ਗੁਰੂ ਸਾਹਿਬ ਬਖਸ਼ ਦੇਣ, ਖੁਸ਼ ਵੀ ਬੜੇ ਹੁੰਦੇ ਆ ਵੀ ਗੁਰੂ ਨੇ ਸੀਸ ਦਿੱਤੀ ਹੈ। ਬੋਲ ਨਾ ਜਾਣਾ ਮਾਇਆ ਮਦ ਮਾਤਾ, ਬੇਟੀ ਜੋ ਕੁਛ ਤੁਸੀਂ ਕਹਿਣਾ ਚਾਹੁੰਦੇ ਹੋ, ਤਕਰੀਬਨ 99% ਅਰਥ ਇਸ ਬੁੱਧੀ ਨਾਲ ਹੀ ਕੀਤਾ ਜਾਂਦਾ ਹੈ, ਪਰ ਇਹ ਹੈ ਨਹੀਂ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿ ਰਹੇ ਨੇ, ਜੋ ਤੁਹਾਡੀ ਅਸੀਸ ਨਾਲ ਤੁਛ ਮਾਤਰ ਮੈਨੂੰ ਸਮਝ ਆਇਆ ਹੈ, ਕਿ ਜਿਸ ਕੇ ਸਿਰ ਉੱਪਰ ਤੂੰ ਸਵਾਮੀ, ਸੋ ਦੁੱਖ ਕੈਸਾ ਪਾਵੈ, ਉਹ ਦੁੱਖ ਕਿਵੇਂ ਪਾ ਸਕਦਾ ਹੈ? ਬੋਲ ਨਾ ਜਾਣਾ ਮਾਇਆ ਮਦ ਮਾਤਾ, ਸਤਿਗੁਰ ਕਹਿੰਦੇ ਫਿਰ ਉਹ ਹੰਕਾਰ ਦੇ ਬੋਲ ਬੋਲਣੇ ਨਹੀਂ ਜਾਣਦਾ, ਭੁੱਲ ਜਾਂਦਾ ਹੈ। ਆਹ ਬੱਚੇ, ਬਹੁਤ ਡੂੰਗੀ ਇਹਦੀ ਫਿਲਾਸਫੀ ਹੈ। ਮਦ ਮੈਨੇ ਨਸ਼ਾ, ਹੰਕਾਰ ਦਾ ਬੋਲ ਉਹ ਬੋਲਦਾ ਹੀ ਨਹੀਂ। ਬੋਲ ਨਾ ਜਾਣਾ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਸਤਿਗੁਰ ਕਹਿੰਦੇ ਨੇ ਮੌਤ ਦਾ ਡਰ ਵੀ ਉਸਦੇ ਅੰਦਰੋਂ ਨਿਕਲ ਜਾਂਦਾ ਹੈ, ਚੇਤੇ ਨਹੀਂ, ਭਾਵ ਡਰ ਨਹੀਂ ਰਹਿੰਦਾ, ਇੰਨੀ ਤੇਰੀ ਬਖਸ਼ਿਸ਼ ਹੋ ਜਾਂਦੀ ਉਸ ਜੀਵ ਤੇ। ਜਦ ਅਹੰਕਾਰ ਵਿੱਚੋਂ ਨਿਕਲ ਗਿਆ ਤੇ ਬਾਕੀ ਪਰਮੇਸ਼ਰ ਹੀ ਰਹਿ ਗਿਆ ਨਾ, ਜਬ ਹਮ ਹੋਤੇ ਤਬ ਤੂੰ ਨਾਹੀਂ। ਕਿੰਨੀ ਗਹਿਰੀ ਪੰਕਤੀ ਹੈ। ਤਾਂ ਗੁਰੂ ਅਰਜਨ ਸਾਹਿਬ ਨੇ ਇਸ ਸ਼ਬਦ ਦੇ ਅੰਦਰ ਹੀ ਅਖੀਰ ਤੇ ਜਾ ਕੇ ਆਖਿਆ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕੱਲ ਰਾਖੀ ਮੇਰੀ, ਜਿਸਨੇ ਕਲਯੁਗ ਵਿੱਚ ਮੇਰੀ ਰੱਖ ਲਈ ਹੈ। ਤਾਂ ਉਹੀ ਗੱਲ ਗੁਰੂ ਅਰਜਨ ਪਾਤਸ਼ਾਹ ਇੱਥੇ ਕਹਿ ਰਹੇ ਨੇ, ਸਤਿਗੁਰੇ ਨਮਹਿ, ਕਿ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਮੇਰੀ ਨਮਸਕਾਰ ਹੈ, ਜਿੱਥੋਂ ਇਹ ਸਾਡੀ ਸੰਪਰਦਾ ਚੱਲੀ ਹੈ। ਠੀਕ ਹੈ।
ਸ੍ਰੀ ਗੁਰਦੇਵ ਏ ਨਮਹ ਤੇ ਆਪਣੇ ਸਤਿਗੁਰ ਦੇਵ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੂੰ ਕਹਿ ਰਹੇ ਨੇ ਗੁਰੂ ਅਰਜਨ ਸਾਹਿਬ ਕਿ ਮੈਂ ਆਪਣੇ ਗੁਰੂ ਦੇਵ ਰਾਮਦਾਸ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ, ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰਨਾ ਜਿਨ੍ਹਾਂ ਨੇ ਮੇਰੇ ਤੇ ਆਪਣੀ ਰਹਿਮਤ ਭਰ ਕੇ ਹੱਥ ਰੱਖ ਕੇ ਇਹ ਬਖਸ਼ਾਂ ਮੈਨੂੰ ਦਿੱਤੀਆਂ। ਠੀਕ ਹੋ ਗਿਆ। ਸ੍ਰੀ ਗੁਰਦੇਵ ਏ ਨਮਹ। ਸ੍ਰੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਦੋ ਪ੍ਰਕਾਰ ਨਾਲ ਹੈ। ਇੱਕ ਤੇ ਸ੍ਰੀ ਸ਼ਬਦ ਆਉਂਦਾ ਸਤਿਕਾਰ ਵਾਸਤੇ, ਇੱਕ ਸ੍ਰੀ ਦਾ ਮਤਲਬ ਹੁੰਦਾ ਹੈ ਮਾਇਆ, ਜਿਨ੍ਹਾਂ ਨੇ ਮਾਇਆ ਨੂੰ ਜਿੱਤ ਲਿਆ। ਸ੍ਰੀ ਪਤ ਨਾਥ ਸ਼ਰਨ ਨਾਨਕ ਜਨ ਹੇ ਭਗਵੰਤ ਕਿਰਪਾ ਕਰ ਤਾਰੋ। ਗੁਰੂ ਅਰਜਨ ਪਾਤਸ਼ਾਹ ਜੀ ਦਾ ਸਵਈਆ ਹੈ ਸ੍ਰੀ ਪਤ ਨਾਥ। ਪਤ ਮੈਨੇ ਪਤੀ, ਪਤ ਸ਼ਬਦ ਵੀ ਬਹੁਤ ਡੂੰਘਾ ਹੈ, ਤੁਸੀਂ ਜਪਜੀ ਸਾਹਿਬ ਵਿੱਚ ਗੁਰੂ ਦੀ ਕਿਰਪਾ ਨਾਲ ਪੜਿਆ ਸੁਣਿਆ ਹੋਏਗਾ। ਪਤ ਮੈਨੇ ਇੱਜ਼ਤ ਵੀ, ਪਤ ਮੈਨੇ ਪਤੀ ਵੀ, ਪਤ ਮੈਨੇ ਪੱਤੇ ਵੀ, ਪਤ ਮੈਨੇ ਪੱਤਰ ਵੀ ਚਿੱਠੀ, ਪਤ ਮੈਨੇ ਸੰਸਕ੍ਰਿਤ ਦਾ ਭਾਂਡਾ। ਬਹੁਤ ਅਰਥ ਨੇ ਪਤ ਸ਼ਬਦ ਦੇ, ਪਰ ਇੱਥੇ ਜੋ ਸਤਿਗੁਰੂ ਕਹਿ ਰਹੇ ਨੇ ਸ੍ਰੀ ਪਤ ਨਾਥ, ਹੇ ਮਾਇਆ ਦੇ ਪਤੀ ਮੇਰੇ ਮਾਲਕ, ਕਿਰਪਾ ਕਰ ਮੈਨੂੰ ਵੀ ਸੰਸਾਰ ਤੋਂ ਬਚਾ ਲੈ। ਸ੍ਰੀ ਸ਼ਬਦ ਮਾਇਆ ਵਾਸਤੇ ਵੀ ਗੁਰੂ ਗ੍ਰੰਥ ਸਾਹਿਬ ਆਇਆ ਹੈ ਤੇ ਸ੍ਰੀ ਸ਼ਬਦ ਸਤਿਕਾਰ ਵਾਸਤੇ ਵੀ ਹੁੰਦਾ ਹੈ। ਤਾਂ ਮਹਾਰਾਜ ਕਹਿੰਦੇ ਸ੍ਰੀ ਗੁਰਦੇਵ ਏ ਨਮਹਿ, ਮੈਂ ਆਪਣੇ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਦਾ ਵਾਂ ਜਿਨ੍ਹਾਂ ਨੇ ਮੇਰੇ ਤੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ, ਆਪ ਉਹਨਾਂ ਨੇ ਮਾਇਆ ਨੂੰ ਜਿੱਤਿਆ, ਤਿੰਨਾਂ ਗੁਣਾਂ ਨੂੰ ਜਿੱਤਿਆ, ਮੈਂ ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰਦਾ। ਸ੍ਰੀ ਗੁਰਦੇਵ ਏ ਨਮਹਿ। ਔਰ ਹਰ ਸ਼ਿਸ਼ ਨੂੰ ਆਪਣੇ ਗੁਰੂ ਦਾ ਧੰਨਵਾਦ ਕਰਨਾ ਚਾਹੀਦਾ ਪਹਿਲਾਂ, ਤਾਂ ਉਸ ਤੇ ਬਖਸ਼ਿਸ਼ ਗੁਰੂ ਦੀ ਕਿਰਪਾ ਨਾਲ ਨਿਰੰਤਰ ਹੋਏਗੀ। ਸਿੱਖ ਕਦੀ ਵੀ ਗੁਰੂ ਦਾ ਸ਼ਰੀਕ ਨਹੀਂ ਬਣ ਸਕਦਾ। ਇਸ ਵਾਸਤੇ ਹੀ ਤਕਰੀਬਨ ਧਾਰਮਿਕ ਵਿਦਿਆ ਵਿੱਚ, ਵੈਸੇ ਵੀ ਲੋਕ ਸ਼ਾਇਦ ਤੁਹਾਨੂੰ ਪਤਾ ਹੋਣਾ ਚਾਹੀਦਾ, ਜਿਹੜੇ ਲੋਕ ਵਿਵਹਾਰਕ ਗੁਣ ਵੀ ਕਿਧਰੋਂ ਲੈਂਦੇ ਨੇ, ਉਹ ਵੀ ਸਾਰੀ ਜ਼ਿੰਦਗੀ ਉਸਦੇ ਆਸਾਨ ਮੰਦ ਰਹਿੰਦੇ ਨੇ, ਜੋ ਇਨਸਾਨ ਨੇ ਜਿਨ੍ਹਾਂ ਨੂੰ ਕੋਈ ਵਿਵਹਾਰਕ ਗੁਣ ਵੀ ਕਿਸੇ ਕੋਲੋਂ ਮਿਲਿਆ ਹੈ। ਜੇ ਕਿਸੇ ਕੋਲੋਂ ਡਰਾਈਵਿੰਗ ਵੀ ਸਿੱਖੀਏ ਤਾਂ ਵੀ ਜ਼ਿੰਦਗੀ ਚ ਕਹਿਣਗੇ ਵੀ ਤੇਰਾ ਭਲਾ ਹੋਵੇ, ਤੂੰ ਮੈਨੂੰ ਜਾ ਸਕਾਈ। ਜੇ ਕਿਸੇ ਕੋਲੋਂ ਕੋਈ ਕਾਰੋਬਾਰ ਦੇ ਇਨਸ ਐਂਡ ਆਊਟ ਸਿੱਖੇ ਨੇ ਤੇ ਉਹਦਾ ਵੀ ਧੰਨਵਾਦੀ ਹੋਣਾ ਚਾਹੀਦਾ ਹੈ। ਮੈਨੂੰ ਅੱਜ ਵੀ ਯਾਦ ਹੈ ਮੇਰੇ ਕਰਨਾਲ ਸ਼ਹਿਰ ਵਿੱਚ ਬਹੁਤ ਸਾਰੇ ਹਲਵਾਈ ਐਸੇ ਨੇ ਜਿਨ੍ਹਾਂ ਨੇ ਇੱਕ ਹਲਵਾਈ ਕੋਲੋਂ ਕੰਮ ਸਿੱਖਿਆ, ਉਹਦਾ ਨਾਮ ਖੜਕ ਸਿੰਘ ਸੀ। ਜਦੋਂ ਵੀ ਦੀਵਾਲੀ ਆਉਂਦੀ ਸੀ ਸਾਰੇ ਉਹਨਾਂ ਦੇ ਸ਼ਿਸ਼ ਇੱਕ ਇੱਕ ਦਸਤਾਰ ਲੈ ਕੇ, ਮਠਿਆਈ ਲੈ ਕੇ ਉਸਦੇ ਘਰ ਜਾਂਦੇ ਸਨ ਕਿ ਤੁਹਾਡੀ ਮਿਹਰਬਾਨੀ ਹੈ, ਅਸੀਂ ਤੁਹਾਡੀ ਬਦੌਲਤ ਆਪਣੀ ਜ਼ਿੰਦਗੀ ਦੀ ਰੋਜ਼ੀ ਕਮਾ ਰਹੇ ਹਾਂ। ਜਿਹੜੇ ਲੋਕ ਦੁਨੀਆਂ ਤੇ ਕਿਸੇ ਦੇ ਕੀਤੇ ਨੂੰ ਭੁੱਲ ਜਾਂਦੇ ਨੇ, ਹਕੀਕਤ ਹੈ ਉਹ ਫਿਰ ਕਦੀ ਠੋਕਰਾਂ ਹੀ ਖਾਂਦੇ ਨੇ। ਤੇ ਸਿੱਖ ਨੇ ਤੇ ਹਮੇਸ਼ਾ ਹੀ ਆਪਣੇ ਗੁਰੂ ਦੇ ਕੀਤੇ ਨੂੰ ਜਾਣਨਾ ਹੈ। ਤਾਂ ਹੀ ਤਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸਾਡੇ ਵਾਸਤੇ ਖਲੋ ਕੇ ਗੱਲ ਕਹੀਏ, ਮੈਂ ਕੀਤਾ ਨਾ ਜਾਤਾ ਹਰਾਮ ਖੋਸ। ਆਪਣੇ ਵਾਸਤੇ ਕਹਿਣ ਦੀ ਕੀ ਲੋੜ ਸੀ, ਉਹ ਤੇ ਪਰਮੇਸ਼ਰ ਸਰੂਪ ਨੇ, ਪੁੱਗੇ ਹੋਏ ਨੇ, ਗੁਰੂ ਰਾਮਦਾਸ ਸਾਹਿਬ ਜੀ ਬਖਸ਼ਾਂ ਦੇ ਪਾਤਰ ਨੇ, ਅਭੇਦ ਨੇ। ਪਰ ਕੇਵਲ ਤੇ ਕੇਵਲ ਸਾਡੇ ਵਿੱਚ ਖਲੋ ਕੇ ਆਖਿਆ, ਲਾਗ ਪਰੇ ਤੇਰੇ ਦਾਨ ਸੇ ਉਹਨਾਂ ਚਿੱਤ ਖਸਮਾਰੇ। ਆਖਿਆ ਮੇਰੇ ਮਾਲਕ ਤੂੰ ਇੰਨੇ ਸੁੱਖ ਦਿੱਤੇ, ਇੰਨੀਆਂ ਦਾਤਾਂ ਦਿੱਤੀਆਂ, ਇੰਨੀਆਂ ਬਖਸ਼ਾਂ ਦਿੱਤੀਆਂ, ਉਹਨਾਂ ਵਿੱਚ ਐਸੇ ਉਲਝਿਆਂ ਤੈਨੂੰ ਭੁੱਲ ਗਏ ਹਾਂ, ਤਾਂ ਹੀ ਤੇ ਦੁਖੀ ਹੋ ਰਿਹਾ, ਆਪਣੇ ਸਰੋਤ ਤੋਂ ਟੁੱਟ ਕੇ ਤੇ ਦੁਖੀ ਹੋ ਰਹੇ ਤੇ ਕਰੇ ਜਨਮਾਂ ਦੇ ਟੁੱਟੇ ਹੀ ਲਗੇ ਆਉਂਦੇ ਹਾਂ। ਇੱਕ ਅਪਰਚੁਨਿਟੀ ਮਿਲੀ ਸੀ ਮਨੁੱਖਾ ਦੇਹ ਦੀ ਕਿ ਸ਼ਾਇਦ ਪਿਛਲੀ ਗੰਢ ਸਕੀਏ, ਪਰ ਉਹ ਵੀ ਨਿਕਲਦੀ ਜਾਂਦੀ, ਉਹ ਵੀ ਸਮਾਂ ਨਿਕਲ ਜਾ ਰਿਹਾ ਹੈ, ਬੜੀ ਤੇਜ਼ੀ ਨਾਲ ਨਿਕਲਦਾ ਜਾ ਰਿਹਾ। ਤੁਹਾਡੇ ਵਿੱਚੋਂ ਤੇ ਕਈ ਬਖਸ਼ੀਆਂ ਬੈਠੀਆਂ ਹੋਣਗੀਆਂ, ਮੈਂ ਤੇ ਆਪਣੀ ਗੱਲ ਕਰਦਾ, ਤੇ ਗੁਰੂ ਸਾਹਿਬ ਕਹਿ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ, ਤੇ ਮਹਾਰਾਜ ਕਹਿੰਦੇ ਸ੍ਰੀ ਗੁਰਦੇਵ ਏ ਨਮਹਿ। ਆਖਿਆ ਮੈਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਵਿੱਚ ਨਮਸਕਾਰ ਕਰਦਾ ਜਿਨ੍ਹਾਂ ਨੇ ਇਹ ਬਖਸ਼ਾਂ ਕੀਤੀਆਂ ਮੇਰੇ ਤੇ, ਇਹ ਦਾਤ ਬਖਸ਼ੀ। ਹਾਂਜੀ, ਅਸ਼ਟਪਦੀ, ਅੱਠਾਂ ਪਦਿਆਂ ਵਾਲੀ। ਅਸ਼ਟ ਸ਼ਬਦ ਸੰਸਕ੍ਰਿਤ ਦਾ ਹੈ, ਅਸੀਂ ਕਹਿੰਦੇ ਹਾਂ ਅੰਗਰੇਜ਼ੀ ਵਿੱਚ 8, ਹਿੰਦੀ ਵਿੱਚ 8, ਸੰਸਕ੍ਰਿਤ ਵਿੱਚ ਅਸ਼ਟ। ਅੱਠਾਂ ਪਦਿਆਂ ਵਾਲੀ, ਇੱਕ ਇੱਕ ਪਦੇ ਵਿੱਚ 10 ਲਾਈਨਾਂ ਨੇ ਤੇ ਅਸ਼ਟਪਦੀ 80 ਲਾਈਨਾਂ ਦੀ ਹੈ। ਗੁਰਦੇਵ ਕਹਿ ਰਹੇ ਨੇ, ਕਿਰਪਾ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ। ਹਾਂਜੀ ਚਲੋ, ਪਹਿਲੀ ਹੀ ਪੰਕਤੀ ਗੁਰੂ ਦੀ ਕਿਰਪਾ ਨਾਲ ਫਸਟ ਪਰਸਨ ਹੈ, ਸੈਕਿੰਡ ਪਰਸਨ ਨਹੀਂ। ਆਮ ਤੌਰ ਤੇ ਇਸਦਾ ਪਾਠ ਹੋ ਰਿਹਾ ਸਿਮਰੋ ਸਿਮਰ ਸਿਮਰ ਸੁਖ ਪਾਵੋ, ਪਰ ਇਸ ਤਰ੍ਹਾਂ ਨਹੀਂ ਹੈ। ਇਸਦਾ ਉਚਾਰਨ ਹੈ ਸਿਮਰੋ ਸਿਮਰ ਸਿਮਰ ਸੁਖ ਪਾਵੋ। ਹਾਂਜੀ,
ਗੁਰੂ ਅਰਜਨ ਸਾਹਿਬ ਪਾਤਸ਼ਾਹ ਪਹਿਲਾਂ ਆਪ ਇਸ ਲਾਈਨ ਵਿੱਚ ਖਲੋਲ ਕੇ ਕਹਿ ਰਹੇ ਨੇ, ਪਰਮੇਸ਼ਰ ਅੱਗੇ ਬੇਨਤੀ ਕਰ ਰਹੇ ਨੇ ਪਹਿਲੇ ਪਦ ਵਿੱਚ, ਮਾਲਕ ਮੇਰੇ ਤੇ ਕਿਰਪਾ ਕਰ, ਮੈਂ ਸਿਮਰਾਂ ਤੇ ਸੁਖ ਨੂੰ ਪ੍ਰਾਪਤ ਕਰਾਂ। ਗੱਲ ਅਸਲ ਚ ਭੈਣ ਜੀ ਬਹੁਤ ਵਧੀਆ, ਬਿੰਦੀ ਕਿਤੇ ਨਹੀਂ ਲਿਖੀ ਹੋਈ ਤੇ ਗੁਰਬਾਣੀ ਵਿੱਚ ਤੇ ਪਾਪਾ ਲਿਖਿਆ, ਤੁਸੀਂ ਉਸ ਨੂੰ ਫਿਰ ਪਾਪਾਂ ਕਿਸ ਤਰ੍ਹਾਂ ਪੜ੍ਹਦੇ ਹੋ? ਨਹੀਂ, ਮੈਂ ਮੇਰੀ ਬੇਨਤੀ ਸੁਣੋ, ਸਾਈਡ ਤੇ ਲਗਾ ਸਕਦੇ ਹੋ ਆਪਣੀ ਸਮਝ ਵਾਸਤੇ, ਮੇਰੀ ਅਰਜ਼ ਸੁਣੋ ਨਾ, ਤੁਸੀਂ ਸੋਹਿਲੇ ਦਾ ਪਾਠ ਕਰਦੇ ਹੋ, ਕਿਸ ਤਰ੍ਹਾਂ ਕਰਦੇ ਹੋ? ਕਰੋ ਬੇਨਤੀ ਕਿ ਕਰੋ ਬੇਨਤੀ? ਹਾਂਜੀ, ਬਿੰਦੀ ਲਾ ਕੇ ਕਿ ਬਗੈਰ ਬਿੰਦੀ ਤੋਂ? ਹੁੰਦੀ ਨਹੀਂ, ਪਰ ਮੈਂ ਤੁਹਾਨੂੰ ਪੁੱਛਣਾ, ਲਾਉਂਦੇ ਹੋ ਕਿ ਨਹੀਂ? ਹੈਂਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇੱਕ ਤੁਸੀਂ ਸ਼ਬਦ ਸੁਣਦੇ ਹੋ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਕੀ ਖੁਸ਼ੀਆਂ ਦੇ ਉੱਤੇ ਬਿੰਦੀ ਹੈ? ਨਹੀਂ ਹੈ, ਨਹੀਂ ਹੈ। ਮੈਂ ਤੁਹਾਨੂੰ ਪੁੱਛਿਆ ਤਾਂ ਹੀ ਮੈਂ ਬੇਨਤੀ ਕੀਤੀ ਹੈ, ਹੋ ਸਕਦਾ ਮੈਂ ਭੁਲੇਖੇ ਵਿੱਚ ਹੋਵਾਂ। ਜੇ ਤੁਸੀਂ ਨਾ ਲਾਓ ਫਿਰ ਕੀ ਬਣੇਗਾ? ਖੁਸ਼ੀਆ, ਖੁਸ਼ੀਆ, ਖੁਸ਼ੀਆ ਵੀ ਨਹੀਂ, ਕਿਉਂਕਿ ਸ਼ਸ਼ਨ ਨੂੰ ਵੀ ਕੋਈ ਨਹੀਂ ਨਾ ਨਾ। ਤੁਹਾਡੇ ਕੋਲ ਪੋਥੀ ਹੈ ਪੁੱਤਰ? ਪਹਿਲੇ ਇਹਨੂੰ ਤਸੱਲੀ ਕਰਾ ਦੇਈਏ ਨਾ, ਜੇਕਰ ਨਹੀਂ ਹੈ ਲਿਆਓ। ਜਬ ਪੋਥੀ ਹੈ ਪਹਿਲੇ, ਉਸ ਤਰ੍ਹਾਂ ਦੇ ਉਹਦਾ ਉਚਾਰਨ ਭੈਣ ਜੀ ਖੁਸ਼ੀਆ ਹੈ, ਪਰ ਤੁਸੀਂ ਜੇ ਸਤਿਗੁਰੂ ਦੀ ਬਾਣੀ ਨੂੰ ਖੋਜੋਗੇ, ਇਹਦੇ ਵਿੱਚ ਫਾਰਸੀ ਵੀ ਹੈ, ਇਹਦੇ ਵਿੱਚ ਅਰਬੀ ਵੀ ਹੈ, ਇਹਦੇ ਵਿੱਚ ਸੰਸਕ੍ਰਿਤ ਵੀ ਹੈ, ਇਹਦੇ ਵਿੱਚ ਹਿੰਦੀ ਵੀ ਹੈ, ਇਹਦੇ ਵਿੱਚ ਮਰਾਠੀ ਵੀ ਹੈ, ਇਹਦੇ ਵਿੱਚ ਗੁਜਰਾਤੀ ਵੀ ਹੈ, ਇਹਦੇ ਵਿੱਚ ਮੁਲਤਾਨੀ ਵੀ ਹੈ। ਇਹ ਇੰਨਾ ਅਗੰਮੀ ਸਾਗਰ ਹੈ, ਅਗਰ ਲੱਖਾਂ ਵਾਰੀ ਕੋਈ ਜਨਮ ਲੈ ਕੇ ਲੱਖਾਂ ਵਾਰੀ ਵੀ ਪੜ੍ਹੇ ਤਾਂ ਵੀ ਇਸਦਾ ਅਭੇਦ ਨਹੀਂ ਜਾਣ। ਮੈਂ ਬੇਨਤੀ ਕਰਦਾ, ਇਹਦੇ ਵਿੱਚ ਅਬ ਸ਼ਬਦ ਹੈ, ਅਬ ਅਬ ਮੈਂ ਐਡਵਾਂਸ, ਅਬ ਨਾ ਭਜਸ ਭਜਸ ਕਬ ਪਾਈ, ਤੇ ਅਬ ਮੈਂ ਪਾਣੀ ਫਾਰਸੀ, ਤੇ ਸੰਸਕ੍ਰਿਤ ਅਬ ਮੈਂ ਹਿਰਦਾ, ਤੇ ਲਫ਼ਜ਼ ਤੇ ਇੱਕੋ ਹੀ ਹੈ। ਇਹਦੇ ਸ਼ਬਦ ਹੈ ਛੱਟ, ਅਸੀਂ ਪੜ੍ਹਨੇ ਆ ਸੱਠ, ਸੱਠ ਦਾ ਮਤਲਬ ਹੁੰਦਾ 60, ਛੱਟ ਦਾ ਮਤਲਬ ਹੁੰਦਾ ਮੂਰਖ, SOT ਸੌਟ ਮੂਰਖ ਨੂੰ ਕਹਿੰਦੇ ਨੇ ਅੰਗਰੇਜ਼ੀ ਵਿੱਚ, ਪਰ ਛੱਟ ਸ਼ਬਦ ਸੰਸਕ੍ਰਿਤ ਵਿੱਚ ਵੀ ਮੂਰਖ ਹੈ। ਕਫ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਫਾਰਸੀ ਵੀ ਹੈ ਤੇ ਅੰਗਰੇਜ਼ੀ ਵੀ ਹੈ ਕਫ। ਇਸ ਵਾਸਤੇ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਇੱਥੇ ਜਦੋਂ ਸਾਹ ਲੈਣਾ ਹੋਇਆ ਤੇ ਸਾਹ ਮੈਂ ਸਵਾਸ, ਤੇ ਸ਼ਾਹ ਸ਼ਾਹ ਮੈਂ ਅਮੀਰ, ਮੇਰੇ ਸ਼ਾਹ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨ ਤੋਂ ਜਾਣਤਾ ਸ਼ਾਹ ਅਵਰ ਕਿਆ ਜਾਣਾ ਕੋਈ। ਸ਼ਾਹ ਮੈਂ ਅਮੀਰ ਮਾਲਕ, ਤੁਸੀਂ ਆ ਤੁਹਾਡੇ ਥਾਈਲੈਂਡ ਦੀ ਬੜੀ ਭਾਸ਼ਾ ਹੈ ਸ਼ਾਹ ਜੀ, ਹੈ ਨਾ? ਤਾਂ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਪਰਮੇਸ਼ਰ ਨੂੰ ਸ਼ਾਹ ਆਖਿਆ, ਮੇਰੇ ਸ਼ਾਹ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨ ਤੋਂ ਜਾਣਤਾ ਸ਼ਾਹ ਅਵਰ ਕਿਆ ਜਾਣਾ ਕੋਈ। ਸਵੇਰੇ ਇੱਥੇ ਕਵੀ ਸੱਜਣ ਗੁਰੂ ਦੀ ਮਹਿਮਾ ਗਾ ਸਨ, ਮਹਾਰਾਜ ਨੇ ਸ਼ਾਇਰ ਕਿਹਾ ਕਵੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ, ਨਾਨਕ ਸ਼ਾਇਰ ਏਵ ਕਹਿਤ ਹੈ ਸੱਚੇ ਪਰਵਤਿਗਾਰਾ, ਤੇ ਸ਼ਾਇਰ ਆਖਿਆ ਸਮੁੰਦਰ ਨੂੰ ਸੰਸਕ੍ਰਿਤ। ਇਸ ਵਾਸਤੇ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਰਹਿਮਤ ਕਰੇ। ਚੰਗੀਆਂ ਬੁਰੀਆਂ ਆਈਆਂ, ਕਿੱਥੇ ਲੱਗੀ ਬਿੰਦੀ? ਉੱਥੇ ਪਤਾ ਨਾ, ਭਰੀਐ ਮਤ ਪਾਪਾਂ ਕਹਿ ਸੰਗ, ਨਹੀਂ ਤੇ ਫਿਰ ਪਾਪਾ ਸ਼ਬਦ ਆ ਉੱਥੇ। ਮੰਨੈ ਮੂੰਹ ਚੋਟਾਂ ਨਾ ਖਾਏ, ਇਹ ਰਮਜ਼ ਹੈ। ਮੈਂ ਆਪ ਜੀ ਨੂੰ ਬੇਨਤੀ ਕਰਨਾ, ਜੋ ਬਚਨ ਤੁਸੀਂ ਕਹਿ ਰਹੇ ਹੋ ਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ, ਉਹ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਭਾਈ ਮਨੀ ਸਿੰਘ ਹੋਰਾਂ ਦੇ ਦ੍ਰਿਸ਼ਟਾਂਤ ਨਾਲ, ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਾਂ, ਗੁਰੂ ਦੇ ਬਚਨਾਂ ਨੂੰ ਸਮਝਣਾ ਹੈ, ਜਿਹਦੇ ਵਿੱਚ ਕਈ ਬੋਲੀਆਂ ਨੇ, ਤੁਸੀਂ ਸਰੂਪ ਤੇ ਬਿੰਦੀ ਨਾ ਲਗਾਓ, ਪਰ ਸਾਈਡ ਤੇ ਲਗਾ ਕੇ ਆਪਣੀ ਬੁੱਧੀ ਤੇ ਲਗਾਓ ਜ਼ਰੂਰ। ਕਿਵੇਂ ਸਮਝੋਗੇ ਗੁਰੂ ਦੀ ਗੱਲ? ਫਿਰ ਇੱਕ ਹੋਰ ਗੱਲ ਹੈ, ਹੁਣ ਤੁਹਾਡੇ ਸਾਹਮਣੇ ਆ ਇੱਕ ਊੜਾ ਲਿਖਿਆ, ਆ ਮਾਂ ਅਕਸ਼ਰ ਥੱਲੇ ਦੋ ਬਿੰਦੀਆਂ ਪਈਆਂ ਨੇ, ਅਸੀਂ ਇਸ ਨੂੰ ਮਹਿਲਾ ਪੰਜਵਾਂ ਆਖਿਆ ਕਿ ਨਹੀਂ ਆਖਿਆ? ਤੇ ਫਿਰ ਜੇ ਕਹਿੰਦੇ ਮਾਂ ਦੋ ਬਿੰਦੀਆਂ ਪੰਜਵਾਂ, ਫਿਰ ਦੈਨ ਇਹ ਬਚਨ ਹੈ ਜੋ ਮੇਰੀ ਤੁਛ ਬੁੱਧੀ ਵਿੱਚ ਤੁਹਾਡੀ ਅਸੀਸ ਨਾਲ ਆਇਆ। ਤਾਂ ਸਤਿਗੁਰੂ ਕਿਰਪਾ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ। ਉਹ ਜਦੋਂ ਤੁਸੀਂ ਸੋਹਲੇ ਦੀ ਬਾਣੀ ਪੜ੍ਹਦੇ ਹੋ ਨਾ, ਜੇ ਤੁਸੀਂ ਪੜੋਗੇ ਨਾ ਕਰੋ ਬੇਨਤੀ, ਫਿਰ ਪਤਾ ਕੀ ਹੁੰਦਾ ਅਰਥ, ਬਈ ਤੁਸੀਂ ਵੀ ਬੇਨਤੀ ਕਰੋ, ਤੁਸੀਂ ਸੁਣੋ। ਪਰ ਗੁਰੂ ਅਰਜਨ ਸਾਹਿਬ ਕਹਿੰਦੇ ਕਰੋ ਬੇਨਤੀ ਸੁਣੋ ਮੇਰੇ ਮੀਤਾ, ਮੈਂ ਬੇਨਤੀ ਕਰਦਾ ਹੈ ਮਿੱਤਰੋ ਸਤਸੰਗੀਓ, ਤੁਸੀਂ ਸੁਣੋ, ਠੀਕ ਹੈ? ਇਸ ਵਾਸਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਪਹਿਲੇ ਅਸ਼ਟਪਦੀ ਦੇ ਬੰਦ ਵਿੱਚ ਆਪ ਉਸ ਲਾਈਨ ਵਿੱਚ ਖਲੋ ਰਹੇ ਨੇ, ਕਿਉਂ? ਉਪਦੇਸ਼ਕ ਵਾਸਤੇ ਖਲੋ ਗਏ ਨੇ, ਵੀ ਪਹਿਲਾਂ ਤੂੰ ਆਪ ਜਪ ਤੇ ਤਾਂ ਕਿਸੇ ਹੋਰ ਨੂੰ ਪ੍ਰੇਰਨਾ ਕਰੀ, ਤੂੰ ਉਪਦੇਸ਼ ਦੂਜੇ ਨੂੰ ਕਰੀ ਜਾਏ ਤੇ ਆਪ ਕੁਝ ਕਰੇ ਨਾ, ਤੇ ਖਾਸ ਕਰਕੇ ਮੇਰੇ ਵਰਗੇ ਪ੍ਰਚਾਰਕ ਅਸੀਂ ਉਹ ਕੁਝ ਹੀ ਕਰਨੇ ਆ ਭੈਣ ਜੀ।
ਅਸੀਂ ਜਿਹੜੇ ਕੀਰਤਨੀਏ ਰਾਗੀ ਪਾਠੀ ਗ੍ਰੰਥੀ ਜਿੰਨੇ ਆ ਕੋਈ ਬਖਸ਼ਿਆ ਹੋਇਆ ਹੋਏਗਾ ਜਿਹੜਾ ਪਹਿਲਾਂ ਕਮਾਉਂਦਾ ਹੈ ਫਿਰ ਬੋਲਦਾ ਹੈ ਨਹੀਂ ਤੇ ਚਾਹੁੰਦੇ ਆ ਸਾਡਾ ਬੋਲਿਆ ਕੋਈ ਸੁਣਿਆ ਸੀ ਭਾਵੇਂ ਗੁਰੂ ਦੀ ਸੁਣੀਏ ਭਾਵੇਂ ਨਾ ਸੁਣੀਏ ਤਾਂ ਗੁਰੂ ਸਾਹਿਬ ਕਹਿ ਰਹੇ ਨੇ ਬਖਸ਼ਿਸ਼ ਕਰੇ ਨੇ ਕਿਰਪਾਲਤਾ ਕਰ ਰਹੇ ਨੇ ਮਹਾਰਾਜ ਨੇ ਪਹਿਲਾ ਹੀ ਸ਼ਬਦ ਪਹਿਲੇ ਅਸ਼ਟਪਦੀ ਅਸ਼ਟਮੀ ਬੰਦ ਵਿੱਚ ਆਖਿਆ ਸਿਮਰੋ ਸਿਮਰ ਸਿਮਰ ਸੁਖ ਪਾਉ ਹੇ ਮੇਰੇ ਮਾਲਕ ਮੇਰੇ ਤੇ ਕਿਰਪਾ ਕਰ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਮੈਂ ਤੈਨੂੰ ਸਿਮਰ ਕੇ ਸੁਖ ਪ੍ਰਾਪਤ ਕਰਾਂ ਫਿਰ ਕੀ ਚਲੋ ਜੀ ਮਿਟਾਉ ਆਖਿਆ ਮੇਰੇ ਮਾਲਕ ਮੇਰੇ ਤੇ ਕਿਰਪਾ ਕਰ ਮੈਂ ਵੀ ਆਪਣੇ ਤਨ ਦੇ ਸਾਰੇ ਦੁੱਖ ਕਲੇਸ਼ ਮਿਟਾ ਦਵਾਂ ਕਲ ਕਲੇਸ਼ ਤਨ ਮਾਹੀ ਮਿਟਾਵਾਂ ਹੇ ਸਤਿਗੁਰੂ ਮੇਰੇ ਤੇ ਤਰਸ ਕਰ ਕਿਰਪਾ ਕਰ ਬਖਸ਼ਿਸ਼ ਕਰ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੂੰ ਪਰਮੇਸ਼ਵਰ ਨੂੰ ਸੰਬੋਧਨ ਕਰਕੇ ਬਚਨ ਕਰ ਰਹੇ ਨੇ ਹਾਂਜੀ ਬੇਟੀ ਸੱਸੇ ਥੱਲੇ ਔਂਕੜ ਹੈ ਇਸ ਔਂਕੜ ਦਾ ਉਚਾਰਨ ਕਰਨਾ ਹੈ ਥੋੜਾ ਜਿਹਾ ਵਿਸ਼ਵੰਬਰ ਹਾਂ ਜੇਕਰ ਤੁਸੀਂ ਇਸਦਾ ਸੰਧੀ ਛੇਦ ਕਰੋਗੇ ਅਰਥ ਸਪਸ਼ਟ ਹੋ ਜਾਏਗਾ ਵਿਸ਼ਵ ਅੰਬਰ ਸਤਿਗੁਰੂ ਕਹਿੰਦੇ ਨੇ ਸਿਮਰੋ ਜਾਸ ਵਿਸ਼ਵੰਬਰ ਏਕ ਮੈਂ ਵੀ ਉਸ ਨੂੰ ਯਾਦ ਕਰਾਂ ਜਿਸ ਨੂੰ ਸਾਰੀ ਕੁਦਰਤ ਕਾਇਨਾਤ ਸਾਰੀ ਯਾਦ ਰਹੀ ਜਿਸ ਦੇ ਹੁਕਮ ਵਿੱਚ ਸਾਰੀ ਕੁਦਰਤ ਕਾਇਨਾਤ ਹੈ ਇੱਕ ਹੈ ਏਕੇ ਨਹੀਂ ਇੱਕ ਹੈ ਕੱਕਲ ਦੇ ਦੋ ਲਾਵਾਂ ਨੇ ਸਿਮਰੋ ਜਾਸ ਵਿਸ਼ਵੰਬਰ ਏਕ ਹੈ ਜਿਹੜਾ ਸਾਰੇ ਵਿਸ਼ਵ ਵਿੱਚ ਇੱਕ ਰਮਿਆ ਹੋਇਆ ਮੈਂ ਵੀ ਉਸ ਨੂੰ ਸਿਮਰਾਂ ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਨੇ ਮੇਰੇ ਤੇ ਕਿਰਪਾ ਕਰ ਮੇਰੇ ਮਲਕ ਤੇ ਅਸੀਂ ਵੀ ਤੇ ਅੱਜ ਇੱਥੋਂ ਹੀ ਤੇ ਪਤਾ ਲੱਗਾ ਸੁਖਮਨੀ ਹੈਗੀ ਹੈ ਜਿਹੜਾ ਸਾਰੀ ਕੁਦਰਤ ਕਾਇਨਾਤ ਵਿੱਚ ਰਮਿਆ ਹੋਇਆ ਹੈ ਜੇ ਆਪ ਜੀ ਨੇ ਕੋਈ ਵੀ ਹਾਰ ਕੋਈ ਮਾਂ ਪਾਈ ਹੋਵੇ ਕੋਈ ਐਸਾ ਮਣਕਾ ਹੈ ਜਿਹੜਾ ਧਾਗੇ ਦੀ ਸੱਤਾ ਤੋਂ ਖਲੋਤਾ ਹੈ ਕੋਈ ਧਾਗੇ ਦੀ ਸੱਤਾ ਜਿਸ ਮਣਕ ਤੋਂ ਹਟ ਜਾਏਗੀ ਉਹ ਮਣਕਾ ਵੀ ਟੁੱਟ ਜਾਏਗਾ ਤਾਂ ਕੇਵਲ ਉਸ ਪਰਮੇਸ਼ਰ ਦੀ ਸੱਤਾ ਹੀ ਸਾਰੇ ਸੰਸਾਰ ਵਿੱਚ ਗਰੋਈ ਪਈ ਤਾਂ ਹੀ ਤੇ ਸਤਿਗੁਰੂ ਕਹਿੰਦੇ ਨਾਮ ਕੇ ਧਾਰੇ ਖੰਡ ਪ੍ਰਮਾਣ ਤਾਂ ਗੁਰੂ ਸਾਹਿਬ ਕਹਿ ਰਹੇ ਨੇ ਸਿਮਰੋ ਜਾਸ ਵਿਸ਼ਵੰਬਰ ਏਕ ਹੈ ਸਾਰੇ ਸਾਰਾ ਸੰਸਾਰ ਵਿਸ਼ਵ ਆਖਿਆ ਮੇਰੇ ਮਾਲਕ ਮੈਂ ਵੀ ਉਸ ਨੂੰ ਸਿਮਰਾਂ ਤੇ ਫਿਰ ਉਸ ਨੂੰ ਕਿਸ ਤਰ੍ਹਾਂ ਸਿਮਰਦੇ ਨੇ ਲੋਕ ਸਤਿਗੁਰੂ ਅਗਲੀ ਪੰਕ ਕਹਿੰਦੇ ਬੇਟੀ ਅਗਣਿਤ ਪੜਨਾ ਅਗਣਿਤ ਅਗਣਿਤ ਦਾ ਮਤਲਬ ਹੈ ਜਿਹੜੇ ਗਿਣਤੀ ਵਿੱਚ ਨਹੀਂ ਆ ਸਕਦੇ ਅਗਣਿਤ ਪੜੋਗੇ ਗਲਤ ਹੋ ਜਾਏਗਾ ਅਗਣ ਅਗਣਿਤ ਹਾਂਜੀ ਆਹ ਨੂੰ ਸੈਪਰੇਟ ਕਰਨਾ ਹਾਂਜੀ ਗਣਨ ਦਾ ਮਤਲਬ ਹੁੰਦਾ ਹੈ ਗਿਣਤੀ ਕਾਊਂਟਿੰਗ ਅਗਣਿਤ ਜਿਹੜੇ ਗਿਣੇ ਨਹੀਂ ਜਾ ਸਕਦੇ ਹਾਂਜੀ ਹਾਂਜੀ ਅਲੱਗ ਕਰਕੇ ਅਗਣਿਤ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਅਗਣਿਤ ਹੈ ਅਚਰਜ ਹੈ ਅਚਰਜ ਕੋਈ ਸ਼ਬਦ ਨਹੀਂ ਅਚਰਜ ਹਾਂਜੀ ਅਚਰਜ ਦਾ ਮਤਲਬ ਹੁੰਦਾ ਹੈ ਬੱਚੀਏ ਬਿਸਮਾਤ ਜਿਸ ਨੂੰ ਵੇਖ ਕੇ ਐਸੀ ਹੈਰਾਨੀ ਆਵੇ ਜਿਹੜੀ ਆਪਣੀ ਬੁੱਧੀ ਅਕਲ ਤੋਂ ਪਾਰ ਹੋ ਜਾਏ ਅਚਰਜ ਬਿਸਮਾਤ ਵੰਡਰਫੁਲ ਤਾਂ ਗੁਰੂ ਸਾਹਿਬ ਕਹਿੰਦੇ ਉਸਨੂੰ ਅਚਰਜ ਪੜਿਆ ਗਲਤ ਹੋ ਜਾਏਗਾ ਅਚਰਜ ਅਗਣਿਤ ਜਿਸ ਦੀ ਗਿਣਤੀ ਨਹੀਂ ਹੋ ਸਕਦੀ ਸਤਿਗੁਰੂ ਦੇ ਮਾਲਕ ਕਿੰਨੇ ਹੀ ਨਾਮ ਤੇਰੇ ਜਪ ਰਹੇ ਨੇ ਮੈਂ ਵੀ ਜਪਾਂ ਨਾਮ ਜਪਤ ਅਗਣਿਤ ਅਨੇਕ ਅਨੇਕਾਂ ਹੀ ਜੀਵ ਤੇਰਾ ਨਾਮ ਜਪ ਰਹੇ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਅਨੇਕ ਕੱਟੇ ਦੋ ਲਾਂ ਨੇ ਅਨੇਕੇ ਤਾਂ ਹੁੰਦਾ ਜੇ ਇੱਕ ਲਾਂ ਹੁੰਦੀ ਅਨੇਕ ਬਸ ਨਾਮ ਵੀ ਪੌਜ਼ ਕਰੋਗੇ ਤਾਂ ਵੀ ਠੀਕ ਹੋ ਜਾਏਗਾ ਹੌਲੀ ਹੌਲੀ ਜ਼ਬਾਨ ਤੇ ਚੜ ਜਾਏਗਾ ਅਨੇਕ ਅਨੇਕਾਂ ਹੀ ਮਹਾਰਾਜ ਕਹਿੰਦੇ ਤੇਰੇ ਨਾਮ ਨੂੰ ਜਪ ਰਹੇ ਨੇ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਦੇ ਬੋਲ ਯਾਦ ਕਰੋ ਹੋਰ ਕਿਤੇ ਤੁਧ ਨੂੰ ਗਾਵੈ ਸੇ ਮੈਂ ਮੈਂ ਜਿਤ ਨਾ ਆਵੈ ਨਾਨਕ ਕਿਆ ਵਿਚਾਰੇ ਉਹੀ ਗੱਲ ਨਾਮ ਜਪਤ ਅਗਣਤ ਅਨੇਕ ਹਾਂਜੀ ਵੇਦ ਪੁਰਾਣ ਸਿਮਰਤ ਸੁਧਾਖਰ ਤੁਸੀਂ ਦੇਖੋਗੇ ਵੇਦ ਦੇ ਦੱਦੇ ਨੂੰ ਔਂਕੜ ਨਹੀਂ ਚਾਰ ਵੇਦ ਨੇ ਬਹੁ ਵਚਨ ਹੈ ਤਾਂ ਕਰਕੇ ਵੇਦ ਦੱਦੇ ਨੂੰ ਔਂਕੜ ਨਹੀਂ ਪਲੂਰਲ ਹੈ ਜੇ ਸਿੰਗੂਲਰ ਹੁੰਦਾ ਇੱਕ ਵੇਦ ਦੀ ਗੱਲ ਹੁੰਦੀ ਫਿਰ ਵੇਦ ਦੇ ਦੱਦੇ ਥੱਲੇ ਔਂਕੜ ਹੁੰਦਾ ਚਾਰ ਵੇਦ ਤੁਸੀਂ ਬਾਣੀ ਪੜ੍ਹ ਕਿਹੜੇ ਕਿਹੜੇ ਨੇ ਰਿਗਵੇਦ ਬਹੁਤ ਚਵਟੀ ਜੁਜਰਵੇਦ ਅਥਰਵਣ ਵੇਦ ਇਹ ਤਾਂ ਗੁਰੂ ਸਾਹਿਬ ਕਹਿੰਦੇ ਨੇ ਵੇਦ ਚਾਰ ਨੇ ਸ਼ਾਮ ਵੇਦ ਰਿਗਵੇਦ ਜੁਜਰਵੇਦ ਅਥਰਵਣ ਵੇਦ ਇਹ ਚਾਰ ਵੇਦ ਨੇ ਪੁਰਾਣ 18 ਨੇ
ਤਿੰਨ ਅੰਨੇ ਨੂੰ ਅੰਕੜ ਨੇ, ਸ਼ਿਵ ਪੁਰਾਣ, ਆਤਮ ਪੁਰਾਣ, ਗਰੁੜ ਪੁਰਾਣ, ਇਹ 18 ਪੁਰਾਣ ਨੇ। ਜੇ ਪੁਰਾਣ ਇੱਕ ਦੀ ਗੱਲ ਹੁੰਦੀ ਤਾਂ ਫਿਰ ਨੰਨੇ ਥੱਲੇ ਔਂਕੜ ਹੁੰਦਾ। ਧੰਨ ਗੁਰੂ ਅਮਰਦਾਸ ਸਾਹਿਬ ਨੇ ਜਦੋਂ ਰਾਮਕਲੀ ਸੱਦ ਲਿਖੀ ਤਾਂ ਉਹਦੇ ਵਿੱਚ ਇੱਕ ਬਚਨ ਕੀਤੇ, ਅਤੇ ਸਤਿਗੁਰੂ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ, ਕੇਸ਼ੋ ਗੋਪਾਲ ਪੰਡਿਤ ਸੱਦਿਓ, ਹਰ ਹਰ ਕਥਾ ਪੜੈ ਪੁਰਾਣ ਜੀਓ। ਉਦੋਂ ਪੁਰਾਣ ਦੇ ਨੰਨੇ ਥੱਲੇ ਔਂਕੜ। ਬਹੁਤ ਰਮਜ਼ ਹੈ ਬਾਣੀ ਦੇ ਇੱਕ ਇੱਕ ਬਚਨ ਦੇ, ਪਰ ਫਿਲਹਾਲ ਤੁਸੀਂ ਇੱਥੇ ਬਚਨ ਸਮਝਣਾ, ਪੁਰਾਣ ਦੇ ਨੰਨੇ ਨੂੰ ਔਂਕੜ ਨੇ, ਪੁਰਾਣ 18 ਨੇ। ਸਿਮਰਤ ਦੇ ਤੱਤੇ ਨੂੰ ਸਿਹਾਰੀ ਹੈ, 27 ਸਿਮਰਤੀਆਂ ਨੇ, ਉਹ 6 ਸ਼ਾਸਤਰ ਨੇ ਬੇਟੀ, 27 ਸਿਮਰਤੀਆਂ ਨੇ, 4 ਵੇਦ, 18 ਪੁਰਾਣ, 27 ਸਿਮਰਤੀਆਂ, ਇਹ ਹਿੰਦੂ ਮਤ ਦੇ ਗ੍ਰੰਥ ਨੇ, ਸਨਾਤਨ ਮਤ ਦੇ ਗ੍ਰੰਥ ਨੇ। ਸਿਮਰਤੀਆਂ ਨੇ ਜੀ, ਉਹਦੇ ਵਿੱਚੋਂ ਉਹ ਸਿਮਰਤੀਆਂ ਵਿੱਚੋਂ ਪੜ੍ਹੇ ਨੇ, ਆਪਣੇ ਜੀਵਨ ਦੇ ਕਰਮ ਕਾਂਡ ਵੀ ਹੈ, ਹੋਰ ਵੀ ਕੋਈ ਕੁਛ ਹੈ, ਪਰ ਅਸੀਂ ਗੁਰੂ ਸਾਹਿਬ ਜੋ ਕਹਿਣਾ ਚਾਹ ਰਹੇ ਨੇ, ਸੁਧਾਕਰ। ਆ ਸੁਧਾਕਰ ਸ਼ਬਦ ਬਹੁਤ ਡੂੰਘਾ ਹੈ। ਆਪ ਜੀ ਨੂੰ ਕੋਈ ਪਤਾ ਹੈ ਸੁਧਾਕਰ ਕਿਸ ਨੂੰ ਕਹਿੰਦੇ? ਨਹੀਂ ਪਤਾ। ਸੁਖਮਨੀ ਸਾਹਿਬ ਦੀਆਂ ਮਾਈਆਂ ਬੜੀਆਂ ਪ੍ਰੇਮੀ ਹੁੰਦੀਆਂ ਨੇ, ਪਰ ਗੁਰੂ ਦਇਆ ਕਰੇ। ਸੁਧਾਕਰ ਦਾ ਮਤਲਬ ਹੈ ਸ਼ੁੱਧ ਅੱਖਰ, ਸੁਧਾਕਰ ਸ਼ੁੱਧ ਅੱਖਰ। ਹੁਣ ਤੁਸੀਂ, ਮੈਂ ਤੁਹਾਨੂੰ ਦੱਸਾਂ ਸ਼ੁੱਧ ਅੱਖਰ, ਇਸੇ ਜ਼ੁਬਾਨ ਵਿੱਚੋਂ ਗੁਰੂ ਦੀ ਵਡਿਆਈ ਕਰ ਰਹੇ ਹਾਂ ਤੇ ਸ਼ੁੱਧ ਅੱਖਰ ਨੇ, ਤੇ ਜਦੋਂ ਗੰਦਾ ਬੋਲਦੇ ਹਾਂ ਫਿਰ ਉਹ ਸ਼ੁੱਧ ਅੱਖਰ ਨਹੀਂ ਹੁੰਦੇ, ਹੁੰਦੇ ਉਹ ਹੀ ਅੱਖਰ ਹੀ ਨੇ। ਉਸੇ ਅਕਸ਼ਰਾਂ ਨਾਲ ਅਖਬਾਰ ਤੇ ਨਾਵਲ ਪੜ੍ਹਦੇ ਹਾਂ ਤੇ ਉਹ ਹੀ ਅੱਖਰ ਗੁਰਬਾਣੀ ਵਿੱਚ ਨੇ, ਉਹ ਸ਼ੁੱਧ ਅੱਖਰ ਨਹੀਂ, ਇਹ ਸ਼ੁੱਧ ਅੱਖਰ ਨੇ। ਨਾਵਲ ਵਿੱਚ ਹੈ ਅਕਸ਼ਰ ਹੀ, ਪਰ ਉਹ ਕੀ ਹੁੰਦੇ ਨੇ? ਆਪ ਰਸ ਦਿੰਦੇ ਨੇ? ਨਹੀਂ ਦਿੰਦੇ, ਵਿਸ਼ ਰਸ ਦਿੰਦੇ। ਜਿਹੜੇ ਵਿਸ਼ ਰਸ ਦਿੰਦੇ ਨੇ ਉਹ ਸ਼ੁੱਧ ਅੱਖਰ ਨਹੀਂ ਹੋ ਸਕਦੇ। ਆ ਕਈ ਗਾਣੇ ਨੇ, ਹੈ ਤੇ ਉਹ ਵੀ ਅੱਖਰਾਂ ਚ ਨੇ, ਸਟੋਰੀ ਹੈ ਫਿਲਮਾਂ ਦੀ, ਉਹ ਵੀ ਅੱਖਰਾਂ ਚ ਹੀ ਹੈ, ਪਰ ਉਹ ਕੇਵਲ ਵਿਸ਼ੇ ਰਸ ਦਿੰਦੀ ਹੈ, ਆਤਮ ਰਸ ਨਹੀਂ ਦਿੰਦੀ। ਇਹ ਨਾ ਇੰਦਰੀਆਂ ਨੂੰ ਹੋਰ ਉਤੇਜਿਤ ਕਰਦੀ ਹੈ ਸੰਸਾਰ ਵਾਲੇ ਪਾਸੇ, ਹੈ ਤੇ ਅਕਸ਼ਰ ਹੀ ਨੇ, ਪਰ ਇਹ ਸ਼ੁੱਧ ਅੱਖਰ ਨੇ। ਮਹਾਰਾਜ ਕਹਿੰਦੇ ਨੇ, ਜਿੰਨੇ ਵੇਦ, ਜਿੰਨੇ ਪੁਰਾਣ, ਜਿੰਨੀਆਂ ਸਿਮਰਤੀਆਂ ਨੇ, ਇਹ ਵੀ ਉਸ ਪਰਮੇਸ਼ਰ ਦੇ ਕਦੇ ਨਾ ਬਣੀਆਂ ਨੇ। ਅਗਲੀ ਪੰਕਤੀ ਵਿੱਚ ਸਪਸ਼ਟ ਹੋ ਰਿਹਾ, ਕਿੰਨੇ ਰਾਮ ਨਾਮ ਇੱਕ ਅੱਖਰ, ਇੱਕ ਰਮੇ ਹੋਏ ਰਾਮ ਦੇ ਨਾਮ ਦੇ ਅੱਖਰਾਂ ਨਾਲ ਹੀ ਬਣੇ ਨੇ। ਆ ਜਿੰਨੇ ਵੀ ਅੱਖਰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨੇ, ਕੇਵਲ ਰੱਬ ਦੀ ਵਡਿਆਈ ਦੇ ਅੱਖਰ ਨਾ, ਤੇ ਜੇ ਅੱਖਰਾਂ ਨਾਲ ਵਡਿਆਈ ਨਾ ਹੋ ਸਕਦੀ ਹੁੰਦੀ ਤਾਂ ਗੁਰੂ ਨਾਨਕ ਸਾਹਿਬ ਵਚਨ ਕਦੀ ਨਾ ਕਹਿੰਦੇ, ਅੱਖਰੀ ਨਾਮ, ਅੱਖਰੀ ਸਲਾਹਾ, ਅੱਖਰੀ ਗਿਆਨ ਗੀ ਗੁਣ ਗਾਹਾ। ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ ਨਾ ਸਤਿਗੁਰੂ, ਤਾਂ ਜਦ ਸਤਿਗੁਰੂ ਬਚਨ ਕਹਿ ਰਹੇ ਨੇ ਭਾਈ, ਤਾਂ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਜਿੰਨੇ ਵੀ ਵੇਦ ਗ੍ਰੰਥ ਬਣੇ, ਪੁਰਾਣ ਬਣੇ, ਸਿਮਰਤੀਆਂ ਬਣੀਆਂ, ਉਸ ਰਾਮ ਨਾਮ ਦੇ ਸ਼ੁੱਧ ਅੱਖਰਾਂ ਨਾਲ ਹੀ ਬਣੀਆਂ, ਕਿਉਂਕਿ ਅੱਖਰਾਂ ਤੋਂ ਬਗੈਰ ਉਹਦੀ ਵਡਿਆਈ ਕਾਹਦੇ ਨਾਲ ਕਰੀਏ? ਅਖਬਾਰ ਦੇ ਵਿੱਚ ਕਿਸੇ ਸੰਸਾਰ ਦੀ ਵਡਿਆਈ ਹੋਵੇ ਕੋਈ ਮੱਥਾ ਨਹੀਂ ਟੇਕਦਾ, ਪਰ ਗੁਟਕੇ ਨੂੰ ਮੱਥਾ ਟੇਕੀਦਾ। ਕਿਉਂ? ਕਿਉਂਕਿ ਰਾਮ ਦੀ ਵਡਿਆਈ ਕਰ ਰਿਹਾ। ਅਖਬਾਰਾਂ ਦਾ ਕਿੱਡਾ ਵੱਡਾ ਬੰਡਲ ਹੋਵੇ, ਕੋਈ ਮੱਥਾ ਟੇਕਦਾ? ਕੋਈ ਲਾਇਬ੍ਰੇਰੀ ਸੰਸਾਰ ਦੀਆਂ ਕਿਤਾਬਾਂ ਦੀ ਕਿੰਨੀ ਹੋਵੇ ਕਿ ਜਾ ਕੇ ਕਿਸੇ ਨੇ ਮੱਥਾ ਟੇਕਿਆ ਉੱਥੇ? ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਜੋ ਮੱਥਾ ਟੇਕਿਆ ਜਾ ਰਿਹਾ ਤੇ ਉਸ ਗੁਰੂ ਦੇ ਗਿਆਨ ਨੂੰ ਟੇਕਿਆ ਜਾ ਰਿਹਾ, ਈਸ਼ਵਰੀ ਗਿਆਨ ਨੂੰ ਟੇਕਿਆ ਜਾ ਰਿਹਾ। ਇਹ ਵਚਨ ਨਾ, ਜਿਨ੍ਹਾਂ ਅੱਖਰਾਂ ਦੇ ਰਾਹੀਂ ਗੁਰੂ ਦੀ ਵਡਿਆਈ ਹੋ ਰਹੀ ਹੈ ਉਹਨਾਂ ਅੱਖਰਾਂ ਨੂੰ ਵੀ ਨਮਸਕਾਰ ਕਰਨ ਨੂੰ ਜੀ ਕਰਦਾ, ਉਹਨਾਂ ਅੱਖਰਾਂ ਨੂੰ ਵੀ ਸਿਰ ਤੇ ਅੱਖਰ ਨੂੰ ਜੀ ਕਰਦਾ। ਤਾਂ ਇੱਥੇ ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਸਿਰਜਣਾ ਕੀਤੀ, ਤਾਂ ਇੱਕ ਦਿਨ ਸੱਚੇ ਪਾਤਸ਼ਾਹ ਘਰ ਵਿੱਚ ਬੜੀ ਸੋਚ ਵਿੱਚ ਬੈਠੇ ਸਨ, ਤਾਂ ਗੁਰੂ ਸਾਹਿਬ ਦੇ ਮਹਿਲ ਮਾਤਾ ਜੀ ਨੇ ਪੁੱਛ ਲਿਆ, ਸਤਿਗੁਰੂ ਅੱਜ ਤੁਸੀਂ ਬੜੀ ਸੋਚ ਵਿੱਚ ਬੈਠੇ ਹੋ, ਗੱਲ ਕੀ ਹੈ? ਤਾਂ ਗੁਰੂ ਅਰਜਨ ਸਾਹਿਬ ਪਿਤਾ ਮਹਾਰਾਜ ਨੇ ਆਖਿਆ, ਗੰਗਾ ਜੀ, ਗੱਲ ਇਹ ਹੈ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਸਿਰਜਣਾ ਤੇ ਹੋ ਚੁੱਕੀ ਹੈ, ਸਵੇਰੇ ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ ਕਰਨਾ ਹੈ, ਮੈਂ ਕਿਸੇ ਐਸੇ ਪਵਿੱਤਰ ਸੀਸ ਦੀ ਤਲਾਸ਼ ਦੀ ਸੋਚ ਵਿੱਚ ਬੈਠਾ ਵੀ ਉਹ ਕਿਹੜਾ ਸਿਰ ਹੋਵੇ ਜਿਹਦੇ ਤੇ ਸਜਾ ਕੇ ਲਿਜਾਇਆ ਜਾਏ, ਮੈਂ ਕੇਵਲ ਇਸ ਸੋਚ ਵਿੱਚ ਬੈਠਾ। ਕਿਉਂ? ਕਿਉਂਕਿ ਪਵਿੱਤਰ ਅੱਖਰ ਸਨ ਨਾ, ਅਖਬਾਰ ਦੇ ਕਾਗਜ਼ ਤੇ ਅਸੀਂ ਪਕੌੜੇ ਖਾ ਕੇ ਡਸਟਬਿਨ ਸੁੱਟ ਦਿੰਦੇ ਹਾਂ, ਜੇ ਪਵਿੱਤਰ ਅੱਖਰ ਹੁੰਦੇ ਕਿਹਨਾਂ ਕਰਦਾ ਸਤਰਾ ਹੈਂ ਤੇ ਅਕਸ਼ਰ ਅਖਬਾਰ ਵਿੱਚ ਵੀ ਅਕਸ਼ਰ ਹੈ ਅਖਬਾਰ ਵਿੱਚ, ਪਰ ਡਸਟਬਿਨ ਤੇ ਹੱਥ ਪੂੰਝ ਕੇ ਰੱਖਦੇ ਪਰੇ। ਤਾਂ ਸਤਿਗੁਰੂ ਕਹਿਣ ਲੱਗੇ, ਉਸ ਸਿਰ ਦੀ ਤਲਾਸ਼ ਵਿੱਚ, ਉਸ ਸੀਸ ਦੀ ਤਲਾਸ਼ ਵਿੱਚ ਕਿਹੜਾ ਪਵਿੱਤਰ ਸੀਸ ਹੋਏਗਾ ਜਿਹਦੇ ਤੇ ਸਮਾਇਮਾਨ ਹੋ ਕੇ ਹਰਿਮੰਦਰ ਸਾਹਿਬ ਲਿਜਾ ਜਾਣਗੇ? ਤਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਬਾਬਾ ਬੁੱਢਾ ਜੀ ਦੇ ਪਵਿੱਤਰ ਸੀਸ ਨੂੰ ਚੁਣਿਆ। ਤਾਂ ਮਹਾਰਾਜ ਕਹਿ ਰਹੇ ਨੇ, ਕਿਰਪਾ ਕਰ ਰਹੇ ਨੇ, ਆਖਿਆ ਕਿਨੇ ਰਾਮ ਨਾਮ ਇੱਕ ਅੱਖਰ, ਕੇਵਲ ਰਾਮ ਨਾਮ ਦੇ ਅੱਖਰਾਂ ਨਾਲ ਹੀ ਪਵਿੱਤਰ ਹੋਏ, ਭਾਵੇਂ ਵੇਦ ਨੇ, ਭਾਵੇਂ ਪੁਰਾਣ ਨੇ, ਭਾਵੇਂ ਸਿਮਰਤੀਆਂ ਨੇ, ਭਾਵੇਂ ਕੋਈ ਵੀ ਅੱਖਰ ਹੈ, ਜੇ ਰਾਮ ਨਾਮ ਦੀ ਵਡਿਆਈ ਦੇਰ ਵਿੱਚੋਂ ਕੱਢ ਦਈਏ ਕੋਈ ਸ਼ਾਸਤਰ ਬਰਨੇ ਦੇ। ਗੁਟਕਾ ਸਤਿਕਾਰਯੋਗ ਤਾਂ ਬਣਿਆ ਜੇ ਗੁਰੂ ਦੀ ਬਾਣੀ ਇਹਦੇ ਵਿੱਚ ਲਿਖੀ ਹੈ, ਨਹੀਂ ਤਾਂ ਕਾਗਜ਼ ਵੀ ਉਹੀ ਹੈ, ਅੱਖਰ ਵੀ ਉਹ ਨੇ,
ਪਰ ਕੇਵਲ ਗੁਰੂ ਦੀ ਰਸਨਾ ਤੋਂ ਨਿਕਲੇ ਹੋਏ ਬੋਲ ਇਹਦੇ ਵਿੱਚ ਪ੍ਰਿੰਟ ਹੋ ਗਏ, ਇਸ ਕਰਕੇ ਸਾਡਾ ਸਤਿਕਾਰ ਦਰਤਰ ਬਣ ਗਿਆ। ਹੋਰ ਤੇ ਕੋਈ ਕਾਰਨ ਨਹੀਂ, ਤਾਂ ਗੁਰੂ ਅਰਜਨ ਪਾਤਸ਼ਾਹ ਇਹ ਬਚਨ ਕਹਿ ਰਹੇ ਨੇ। ਤੇ ਫਿਰ ਮਹਾਰਾਜ ਕਹਿੰਦੇ ਨੇ ਇਹਨਾਂ ਅੱਖਰਾਂ ਵਿੱਚੋਂ ਕੀ ਬਚਨ ਅਗਲੀਆਂ ਪੰਕਤੀਆਂ। ਸਤਿਗੁਰੂ ਜੀ ਕਹਿ ਰਹੇ ਨੇ ਇਹਨਾਂ ਅੱਖਰਾਂ ਵਿੱਚੋਂ ਇੱਕ ਕਿਣਕਾ ਵੀ ਜਿਸ ਦੇ ਹਿਰਦੇ ਵਿੱਚ ਵਸਿਆ, ਕਿਣਕਾ ਏਕ ਜਿਸ ਜੀਵ ਸਾਵ, ਜਿਸ ਦੇ ਪਰਮੇਸ਼ਰ ਨੇ ਟੁੱਟ ਕੇ ਗੁਰੂ ਨੂੰ ਬਖਸ਼ਾ ਕਰਕੇ ਇਹਦੇ ਵਿੱਚੋਂ ਇੱਕ ਕਿਣਕਾ ਵੀ ਕਿਸੇ ਦੇ ਹਿਰਦੇ ਵਿੱਚ ਉਤਰ ਗਿਆ, ਹਿਰਦੇ ਵਿੱਚ ਉਤਰ ਜਾਏ, ਗੁਰੂ ਕਿਰਪਾ ਕਰੇ। ਕਿਉਂ ਅਸੀਂ ਅੱਜ ਤੱਕ ਅੱਖਰਾਂ ਦਾ ਬਾਣੀ ਦਾ ਸੰਬੰਧ ਜਾਂ ਰੱਖਿਆ ਅੱਖਾਂ ਤੱਕ ਤੇ ਜਾਂ ਰੱਖਿਆ ਮੂੰਹ ਤੱਕ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅੱਖਾਂ ਦਾ ਸੰਬੰਧ ਪੜ੍ਹਨ ਨਾਲ ਹੈ ਤੇ ਮੂੰਹ ਦਾ ਸੰਬੰਧ ਬੋਲਣ ਨਾਲ ਹੈ, ਪਰ ਗੱਲ ਇਸ ਤੋਂ ਥੱਲੇ ਆ ਕੇ ਸ਼ੁਰੂ ਹੁੰਦੀ ਹੈ। ਮਹਾਰਾਜ ਕਹਿੰਦੇ ਨੇ ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਿਜ ਰਹਿਸ ਮਨ ਉਪਜਿਓ ਸਭਲੇ ਦੁੱਖ ਭੁਲਾਇਓ। ਪਾਤਸ਼ਾਹ ਕਹਿ ਰਹੇ, ਸਤਿਗੁਰੂ ਜੀ ਕਹਿ ਰਹੇ ਨੇ, ਬਖਸ਼ਿਸ਼ ਕਰ ਰਹੇ। ਮਹਾਰਾਜ ਕਹਿੰਦੇ ਕਿਣਕਾ ਏਕ ਜਿਸ ਜੀਵ ਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਸਤਿਗੁਰੂ ਕਹਿੰਦੇ ਉਹਦੀ ਵਡਿਆਈ ਫਿਰ ਗਿਣੀ ਨਹੀਂ ਜਾ ਸਕਦੀ, ਲਿਖੀ ਨਹੀਂ ਜਾ ਸਕਦੀ, ਨਾਪੀ ਨਹੀਂ ਜਾ ਸਕਦੀ, ਤੋਲੀ ਨਹੀਂ ਜਾ ਸਕਦੀ, ਵਿਆਹ ਨਹੀਂ ਕੀਤੀ ਜਾ ਸਕਦੀ। ਇੱਕ ਕਿਣਕਾ ਵੀ ਜੇਕਰ ਪਰਮੇਸ਼ਰ ਦੇ ਨਾਮ ਦਾ ਕਿਸੇ ਹਿਰਦੇ ਵਿੱਚ ਉਤਰ ਗਿਆ, ਤੇ ਮਹਾਰਾਜ ਨੇ ਕਿਣਕਾ ਕਿਉਂ ਕਹਿਤਾ? ਯਾਦ ਰੱਖਣਾ ਉਹ ਕਣ ਵਿੱਚ ਵੀ ਓਨਾ ਹੈ ਤੇ ਸਾਰੇ ਵਿੱਚ ਵੀ ਓਨਾ ਹੀ ਹੈ। ਉਹ ਕਣ ਵਿੱਚ ਵੀ ਅਲੱਗ ਥੋੜਾ ਵੱਧ ਨਹੀਂ, ਹਾਂ, ਕਿਉਂਕਿ ਉਹ ਕਿਸੇ ਕੁਆਂਟਿਟੀ ਦਾ ਮੁਤਾਜ ਥੋੜਾ ਹੀ ਹੈ, ਕੁਆਂਟਿਟੀ ਦਾ ਮੁਤਾਜ ਨਹੀਂ ਹੈ। ਉਹ ਕਿਣਕੇ ਵਿੱਚ ਵੀ ਓਨਾ ਹੀ ਹੈ, ਸਾਰੇ ਦਾ ਸਾਰਾ ਹੀ ਹੈ, ਭਰਪੂਰ ਹੈ, ਵਿਆਪਕ ਹੈ। ਤਾਂ ਗੁਰੂ ਸਾਹਿਬ ਕਹਿ ਰਹੇ ਨੇ ਕਿਣਕਾ ਏਕ ਜਿਸ ਜੀਵ ਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਸਤਿਗੁਰੂ ਕਹਿੰਦੇ ਉਹਦੀ ਵਡਿਆਈ ਫਿਰ ਗਿਣੀ ਨਹੀਂ ਜਾ ਸਕਦੀ ਭਾਈ, ਮੰਨੇ ਕੀ ਗੱਦ ਕਹੀ ਨਾ ਜਾਏ। ਤੇ ਆਮ ਤੌਰ ਤੇ ਕਈ ਲੋਕ ਇਸ ਗੱਲ ਦਾ ਸਵਾਲ ਕਰ ਦਿੰਦੇ ਨੇ ਕਿ ਗੁਰੂ ਦਸਮ ਪਾਤਸ਼ਾਹ ਨੇ ਇੱਕ ਬੋਲ ਕਹੇ ਨੇ, ਏਕ ਚਿੱਤ ਜਿਨ ਇੱਕ ਛਿੰਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ, ਉਹ ਛਿੰਨ ਕਿਸ ਤਰ੍ਹਾਂ ਦਾ ਹੈ, ਇਹਦਾ ਸੰਬੰਧ ਹੈ ਕਿਣਕੇ ਨਾਲ। ਮੈਂ ਤੁਹਾਡੇ ਜੀਵਨ ਵਿੱਚੋਂ ਗੱਲ ਕਰਾਂ, ਕਿਉਂਕਿ ਆਮ ਤੌਰ ਤੇ ਜਿਹੜੀਆਂ ਬੱਚੀਆਂ ਘਰ ਦੀ ਰੋਟੀ ਪਾਣੀ ਮੰਗਦੀਆਂ ਨੇ ਉਹਨਾਂ ਨੂੰ ਪਤਾ ਹੈ, ਜਦੋਂ ਉਹ ਕੁੱਕਰ ਵਿੱਚ ਸਬਜ਼ੀ ਧਰਦੀਆਂ ਨੇ ਜਾਂ ਚਾਵਲ ਧਰਦੀਆਂ ਨੇ ਤਾਂ ਪਹਿਲਾਂ ਦਾ ਚਾਵਲ ਬੜਾ ਸਖਤ ਹੁੰਦਾ ਹੈ, ਅਖੀਰ ਤੇ ਇੱਕ ਅਵਸਥਾ ਐਸੀ ਆਉਂਦੀ ਹੈ ਜਦੋਂ ਕਣੀ ਮਰਦੀ ਹੈ, ਜਿਸ ਚਾਵਲ ਵਿੱਚੋਂ ਦਾਣੇ ਵਿੱਚੋਂ ਇੱਕ ਵਾਰੀ ਕਣੀ ਮਰ ਜਾਏ ਮੁੜ ਕੇ ਕਣੀ ਨਹੀਂ ਪੈਂਦੀ, ਉਹਦੇ ਚ ਪੈਂਦੀ ਕਦੀ ਨਹੀਂ ਪੈਂਦੀ। ਤਾਂ ਇਹ ਕਿਣਕਾ ਉਹ ਹੈ ਜਿਸ ਨੂੰ ਗੁਰੂ ਇੱਕ ਵਾਰੀ ਇਹ ਬਖਸ਼ਾ ਇਹ ਰਹਿਮਤਾਂ ਦੇ ਦਿੰਦਾ ਹੈ, ਉਹਨੂੰ ਫਿਰ ਆਪਣੇ ਨਾਲੋਂ ਕਦੀ ਜੁਦਾ ਨਹੀਂ ਕਰਦਾ। ਸਖੀ ਵਸ ਆਇਆ ਫਿਰ ਛੋੜ ਨਾ ਜਾਈ, ਇਹ ਰੀਤ ਭਲੀ ਭਗਵੰਤ ਹੈ, ਇਸ ਦਾ ਰਿਵਾਜ ਹੈ, ਉਸਦੀ ਧਰਮ ਨੀਤੀ ਹੈ। ਜਿਹਨੂੰ ਵੀ ਇੱਕ ਵਾਰੀ ਆਪਾਂ ਬਣਾ ਲੈਂਦਾ ਮੁੜ ਕੇ ਤੋੜਦਾ ਨਹੀਂ, ਜਿਹਨੂੰ ਵੀ ਆਪਣਾ ਪਿਆਰਾ ਬਣਾ ਲੈਂਦਾ ਫਿਰ ਉਸਨੂੰ ਆਪਣੇ ਤੋਂ ਕਦੀ ਵਿਛੋੜਦਾ ਨਹੀਂ। ਕਿਉਂ? ਕਿਉਂਕਿ ਉਸਦੀ ਅਰਦਾਸ ਇੱਥੇ ਪਹੁੰਚ ਜਾਂਦੀ ਹੈ, ਜੇ ਤੂੰ ਤੁਠਾਏ ਕਿਰਪਾ ਨਿਧਾਨ, ਨਾ ਦੂਜਾ ਵੇ ਖਾਲ, ਇਹ ਪਾਈ ਮੂੰਹ ਦਾਤੜੀ, ਨਿਤ ਹਿਰਦਾ ਰੱਖਾਂ ਸਮਾਨ। ਗੁਰੂ ਸਾਹਿਬ ਕਹਿ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ, ਤੇ ਗੁਰਦੇਵ ਕਹਿੰਦੇ ਨੇ ਤਾਂ ਕੀ ਮਹਿਮਾ ਗਣੀ ਨਾ ਆਇਆ। ਹਾਂਜੀ ਭੈਣ ਜੀ, ਖਿਆਲ ਕਰਾਂ ਤੁਹਾਡੀ ਗੱਲ ਦਾ ਜਵਾਬ ਆ ਰਿਹਾ ਹੈ, ਸਿਮਰੋਂ ਦਾ। ਸਤਿਗੁਰੂ ਅਰਜੁਨ ਸਾਹਿਬ ਪਿਤਾ ਮਹਾਰਾਜ ਇੱਕ ਬਚਨ ਕਰ ਰਹੇ ਨੇ ਜਿੱਥੋਂ ਪਤਾ ਲੱਗੇਗਾ ਕਿ ਸਿਮਰੋਂ ਕਿਉਂ ਪੜ੍ਹਨਾ ਹੈ ਇਹਨਾਂ ਪੱਤੀਆਂ ਵਿੱਚੋਂ। ਸਤਿਗੁਰੂ ਆਪ ਹੀ ਬੇਅੰਤ ਨੇ ਇਸ ਬਾਣੀ ਨੂੰ ਖੋਲਣ ਵਾਸਤੇ, ਸਾਡੇ ਵਰਗੇ ਮੇਰੇ ਵਰਗਾ ਊਣਾ ਇਸ ਦੀ ਅਗਾਧ ਬੋਧ ਮਹਿਮਾ ਨੂੰ ਕੀ ਜਾਣ ਸਕਦਾ। ਕਾਂਖੀ ਏਕੈ ਦਰਸ ਧਾਰੋ, ਆਪ ਜੀ ਨੂੰ ਪਤਾ ਹੋਣਾ ਚਾਹੀਦਾ ਕਾਂਖੀ ਸ਼ਬਦ ਕਿਹੜੀ ਭਾਸ਼ਾ ਦਾ ਹੈ। ਹਿੰਦੀ ਪੜ੍ਹੇ ਹੋ ਕੋਈ? ਯਾਦ ਰੱਖਣਾ ਇੱਕ ਹਿੰਦੀ ਭਾਸ਼ਾ ਦਾ ਲਫ਼ਜ਼ ਹੈ ਆਕਾਂਖਸ਼ਾ, ਆਕਾਂਖਸ਼ਾ। ਬਹੁਤ ਵਧੀਆ ਬੇਟੀ, ਜੀਤੀ ਰਹੋ। ਆਕਾਂਖਸ਼ਾ ਦਾ ਮਤਲਬ ਹੁੰਦਾ ਹੈ ਇੱਛਾ, ਡਾਇਰ, ਖਾਸ਼, ਤਾਂਕ। ਕਾਂਖੀ ਏਕੈ ਦਰਸ ਧਾਰੋ, ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ ਹੇ ਮੇਰੇ ਮਾਲਕ, ਹੇ ਪਰਵਤਿਗਾ, ਹੇ ਪਰਮਾਤਮਾ, ਜਿਨ੍ਹਾਂ ਨੂੰ ਕੇਵਲ ਤੇਰੇ ਦਰਸ਼ਨਾਂ ਦੀ ਚਾਹ ਹੈ, ਇੱਛਾ ਹੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹੇ ਉਧਾਰੋ। ਆਖਿਆ ਕਿਰਪਾ ਕਰ ਮੇਰੇ ਮਾਲਕ, ਉਹਨਾਂ ਦੀ ਸੰਗਤ ਮੈਨੂੰ ਵੀ ਦੇ ਤਾਂ ਕਿ ਮੇਰਾ ਵੀ ਉਧਾਰ ਹੋ ਜਾਏ। ਗੁਰੂ ਅਰਜਨ ਸਾਹਿਬ ਹੈ, ਆਪੇ ਹੋ ਗਿਆ ਨਾ ਸਿਮਰੋ। ਗੁਰੂ ਅਰਜਨ ਪਾਤਸ਼ਾਹ ਜੀ ਇਹ ਬਚਨ ਕਹਿ ਰਹੇ ਨੇ, ਕਾਂਖੀ ਏਕੈ ਦਰਸ ਤੁਹਾਰੋ, ਜਿਨ੍ਹਾਂ ਨੂੰ ਕੇਵਲ ਤੇਰੇ ਦਰਸ਼ਨਾਂ ਦੀ ਖਾਸ਼ ਹੈ, ਇੱਛਾ ਹੈ। ਯਾਦ ਰੱਖਣਾ ਜਿਨ੍ਹਾਂ ਨੂੰ ਸ਼ਰਾਬ ਦੇ ਦਰਸ਼ਨਾਂ ਦੀ ਖਾਸ਼, ਉਹਨਾਂ ਨੂੰ ਅੰਮ੍ਰਿਤ ਦੀ ਖਾਸ਼ ਕੋਈ ਨਹੀਂ ਦੇ, ਇਹ ਪੱਕੀ ਗੱਲ ਹੈ।
ਇਹ ਕਾਇਮ ਵਿੱਚ ਇੱਕੋ ਇਰਸ਼ਨ ਦੀ ਖਾਹਿਸ਼ ਹੁੰਦੀ ਹੈ। ਜਿਨ੍ਹਾਂ ਨੂੰ ਸੰਸਾਰ ਵਿੱਚ ਕੇਵਲ ਤੇ ਕੇਵਲ ਸ਼ਰਾਂ ਦੇ ਦਰਸ਼ਨਾਂ ਦੀ ਖਾਹਿਸ਼ ਹੈ, ਉਹਨਾਂ ਨੂੰ ਅੰਮ੍ਰਿਤ ਦੀ ਕੋਈ ਖਾਹਿਸ਼ ਨਹੀਂ। ਜਿਨ੍ਹਾਂ ਨੂੰ ਕੇਵਲ ਤੇ ਕੇਵਲ ਭੋਗਾਂ ਵਿਲਾਸ ਦੀ ਖਾਹਿਸ਼, ਉਹਨਾਂ ਨੂੰ ਸੰਗਤ ਦੀ ਕੋਈ ਖਾਹਿਸ਼ ਨਹੀਂ। ਪੱਕੀ ਗੱਲ ਹੈ, ਐਵੇਂ ਰਹਿਣ ਦੀਆਂ ਗੱਲਾਂ ਨੇ। ਉਹਨਾਂ ਦੀ ਜੇਕਰ ਕਿਸੇ ਵੇਲੇ ਕੋਈ ਖਾਹਿਸ਼ ਉੱਠਦੀ ਹੈ ਤਾਂ ਕੇਵਲ ਵੇਖੋ ਵੇਖੀ ਹੁੰਦੀ ਹੈ। ਸੁਰਬਾਣੀ ਚ ਕਹਿੰਦੇ ਨੇ, ਬੱਧਾ ਚੱਟੀ ਜੋ ਭਰਿਆ ਨਾ ਗੁਣ ਨਾ ਉਪਕਾਰ। ਉਹ ਤਾਂ ਕਿਸੇ ਮਾਈ ਦੀ ਆਣ ਕੇ ਸੰਗਤ ਚ ਬੈਠਦੇ ਨੇ, ਬਸ ਮਸਾਂ ਝੱਟ ਲੰਘਾ ਕੇ ਕਿਹੜੇ ਵੇਲੇ ਜਾਨ ਛੁੱਟ ਗਈ ਇਸ ਗੱਲ ਦੀ ਤਲਾਸ਼ ਵਿੱਚ ਹੁੰਦੇ ਨੇ। ਗੁਰਦੇਵ ਕਿਰਪਾ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ, ਸਤਿਗੁਰੂ ਏਦਾਂ ਕਰਦੇ ਨੇ। ਕਾਂਖੀ ਏਕ ਦਰਸ਼ ਤੁਹਾਰੋ, ਮਹਾਰਾਜ ਕਹਿੰਦੇ ਨੇ, ਹੇ ਮੇਰੇ ਮਾਲਕ, ਜਿਨ੍ਹਾਂ ਨੂੰ ਕੇਵਲ ਤੇਰੇ ਦਰਸ਼ਨਾਂ ਦੀ ਖਾਹਿਸ਼ ਹੈ, ਤੇ ਦਰਸ਼ਨਾਂ ਦੀ ਖਾਹਿਸ਼ ਉਹਨੂੰ ਹੋਗੀ ਜਿਹਦਾ ਮੂੰਹ ਗੁਰੂ ਵੱਲ ਹੋਏਗਾ। ਜਿਹਦਾ ਮੂੰਹ ਗੁਰੂ ਵੱਲ ਹੋਏਗਾ, ਉਹਦੀ ਕੰਢ ਸੰਸਾਰ ਵੱਲ ਹੋਏਗੀ। ਇਹ ਨਿਸ਼ਾਨੀ ਹੈ। ਤੁਸੀਂ ਮੇਰੇ ਵੱਲ ਫੇਸ ਕਰਕੇ ਬੈਠੇ ਹੋ, ਤੁਹਾਡੀ ਉੱਧਰ ਕੰਢ ਹੈ, ਮੈਂ ਤੁਹਾਡੇ ਵੱਲ ਮੂੰਹ ਕਰਕੇ ਬੈਠਾ, ਮੇਰੀ ਇੱਧਰ ਕੰਢ ਹੈ। ਜੇ ਤੁਸੀਂ ਇੱਥੇ ਹੀ ਘੁੰਮ ਜਾਓ, ਮੇਰੇ ਵੱਲ ਕੰਢ ਹੋ ਜਾਏਗੀ, ਇੱਧਰ ਹੋ ਜਾਏਗੀ, ਮੈਂ ਇੱਥੇ ਘੁੰਮ ਜਾਵਾਂ, ਮੇਰੀ ਇੱਧਰ ਕੰਢ ਹੋ ਜਾਏਗੀ, ਤੁਹਾਡੇ ਵੱਲ ਕੰਢ ਹੋ ਜਾਏਗਾ, ਮੂੰਹ ਹੋ ਜਾਏਗਾ। ਜਿਨ੍ਹਾਂ ਦਾ ਗੁਰੂ ਵੱਲ ਮੂੰਹ ਹੈ, ਉਹਨਾਂ ਦੀ ਸੰਸਾਰ ਵੱਲ ਕੰਢ ਨੇ। ਸੰਸਾਰ ਵਿੱਚ ਰਹਿੰਦੇ ਨੇ, ਦਿਨ ਰਾਤ ਆਪਣੇ ਕੰਮ ਕਾਰ ਵੀ ਕਰ ਰਹੇ ਨੇ, ਪਰ ਮੂੰਹ ਉਹਨਾਂ ਦਾ ਗੁਰੂ ਵੱਲ ਹੈ, ਸੰਸਾਰ ਵੱਲ ਕੰਢ ਹੈ, ਤੁਰੇ ਫਿਰਦੇ ਨੇ ਇਸ ਤਰ੍ਹਾਂ। ਜਿਨ੍ਹਾਂ ਦਾ ਸੰਸਾਰ ਵੱਲ ਮੂੰਹ ਹੈ, ਉਹਨਾਂ ਦੀ ਗੁਰੂ ਵੱਲ ਸ਼ਰਤੀਆ ਕੰਢ ਹੈ, ਕਹਿਣ ਦੀ ਲੋੜ ਨਹੀਂ। ਜਿਨ੍ਹਾਂ ਦਾ ਸ਼ਰਾਬ ਵੱਲ ਮੂੰਹ ਹੈ, ਅੰਮ੍ਰਿਤ ਵੱਲ ਕੰਢ ਹੈ। ਜਿਨ੍ਹਾਂ ਦਾ ਅੰਮ੍ਰਿਤ ਵੱਲ ਮੂੰਹ ਹੈ, ਸ਼ਰਾਬ ਵੱਲ ਕੰਢ ਹੈ। ਜਿਨ੍ਹਾਂ ਦਾ ਫਿਲਮਾਂ ਵੱਲ ਮੂੰਹ ਹੈ, ਉਹਨਾਂ ਦੀ ਗੁਰੂ ਦੀ ਸੰਗਤ ਵੱਲ ਬਣੀ ਵੱਲ ਕੰਢ ਹੈ। ਜਿਨ੍ਹਾਂ ਦਾ ਪੱਬਾਂ ਦੇ ਹੋਟਲਾਂ ਵੱਲ ਮੂੰਹ ਹੈ, ਉਹਨਾਂ ਦਾ ਗੁਰੂ ਵੱਲ ਮੂੰਹ ਨਹੀਂ ਹੋ ਸਕਦਾ। ਇਹ ਪੱਕੀ ਗੱਲ ਹੈ, ਕਿਉਂਕਿ ਮੂੰਹ ਇੱਕ ਪਾਸੇ ਰਹਿ ਸਕਦਾ, ਦੋ ਪਾਸੇ ਨਹੀਂ ਹੋ ਸਕਦਾ। ਪਰ ਬੰਦਾ ਅੱਜ ਚਾਹੁੰਦਾ ਹੈ, ਮੈਂ ਸਵੇਰੇ ਗੁਰਦੁਆਰੇ ਵੀ ਜਾਵਾਂ, ਮਸੀਤ ਜਾਵਾਂ, ਮੰਦਰ ਜਾਵਾਂ, ਤੇ ਸ਼ਾਮ ਨੂੰ ਪੱਬ ਵਿੱਚ ਵੀ ਜਾਵਾਂ, ਸਵੇਰੇ ਬਾਬਾ ਵੀ ਖੁਸ਼, ਸ਼ਾਮ ਨੂੰ ਸੰਸਾਰ ਵੀ ਖੁਸ਼। ਐਸਾ ਰਿਵਾਜ ਅਪਣਾ ਚਾਹੁੰਦਾ ਹੈ, ਪਰ ਇਹ ਹੋ ਨਹੀਂ ਸਕਦਾ। ਇਹ ਕਦੀ ਵੀ ਨਹੀਂ ਹੋਇਆ, ਕਦੀ ਹੋਵੇਗਾ ਵੀ ਨਹੀਂ। ਇਹ ਰਸ ਛੱਡੇ ਉਹ ਰਸ ਆਵਾ, ਗੁਰਦੇਵ ਕਹਿ ਰਹੇ ਨੇ, ਤੇ ਗੁਰੂ ਦੇ ਬਚਨ ਨੂੰ ਚੈਲੰਜ ਕੌਣ ਕਰ ਸਕਦਾ ਹੈ? ਕੌਣ ਐਸਾ ਬੰਦਾ ਹੈ ਜਿਹੜਾ ਗੁਰੂ ਦੇ ਬਚਨ ਨੂੰ ਚੈਲੰਜ ਕਰ ਸਕੇ? ਜ਼ਮੀਨ ਤਾਂ ਕਦੀ ਉੱਪਰ ਚੜੀ ਜਾਏ, ਸਮਾਨ ਤਾਂ ਸ਼ਾਇਦ ਕਦੀ ਥੱਲੇ ਆ ਜਾਏ, ਪਰ ਬਾਣੀ ਵਿੱਚ ਤਬਦੀਲੀ ਨਹੀਂ ਹੋ ਸਕਦੀ। ਤੇ ਅਸੀਂ ਆਪਣੀ ਮਨਮਤ ਨਾਲ ਬਾਣੀ ਨੂੰ ਢਾਲਣਾ ਚਾਹੁੰਦੇ ਹਾਂ, ਉਹਦੇ ਵਿੱਚੋਂ ਕਈ ਕਲਾਜ਼ ਲੱਭ ਰਿਹਾ, ਇਸ ਤਰ੍ਹਾਂ ਵੀ ਤੇ ਹੋ ਸਕਦਾ, ਇਸ ਤਰ੍ਹਾਂ ਤੇ ਹੋ ਸਕਦਾ, ਇਹ ਵੀ ਤੋਂ ਸਕਦਾ, ਪਰ ਉਹ ਨਹੀਂ ਹੋਏਗਾ। ਤਾਂ ਸਤਿਗੁਰੂ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹੇ ਮੇਰੇ ਮਾਲਕ, ਮੇਰੇ ਤੇ ਕਿਰਪਾ ਕਰ। ਕਾਂਖੀ ਇੱਕ ਹੈ ਦਰਸ਼ ਤੁਹਾਰੋ, ਜਿਨ੍ਹਾਂ ਨੂੰ ਤੇਰੇ ਦਰਸ਼ਨਾਂ ਦੀ ਕੇਵਲ ਆਕਾਂਖਸ਼ਾ ਇੱਛਾ ਹੈ, ਉਹਨਾਂ ਦੀ ਸੰਗਤ ਮਿਲੇ। ਨਾਨਕ ਉਨ ਸੰਗ ਮੋਹੇ ਉਧਾਰੋ। ਜਦ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿ ਰਹੇ ਨੇ ਵਚਨ, ਅਸੀਂ ਕਿਤੇ ਵਿਚਾਰੇ ਆ, ਜਨ ਨਾਨਕ ਧੂੜ ਮੰਗਾ ਤਿਸ ਗੁਰਸਿੱਖੀ, ਜੋ ਆਪ ਜਪੈ ਆਵਰਾ ਨਾਮ ਜਪਾਵੈ। ਤਾਂ ਗੁਰੂ ਸਾਹਿਬ ਨੇ ਇੱਥੋਂ ਸ਼ੁਰੂ ਕੀਤਾ ਸੀ ਇਹ ਪਦਾ, ਸਿਮਰੋ ਸਿਮਰ ਸਿਮਰ ਸੁਖ ਪਾਵ। ਹੁਣ ਸਪਸ਼ਟ ਹੋ ਕਿ ਮੇਰੇ ਤੇ ਵੀ ਕਿਰਪਾ ਕਰ, ਪਹਿਲਾ ਪਦਾ ਸਮਾਪਤ ਹੈ। ਸਤਿਗੁਰੂ ਹਾਉ ਦੀ ਪੰਕਤੀ ਵਿੱਚ ਕੀ ਕਹਿ ਰਹੇ ਨੇ? ਹਾਂਜੀ, ਆਓ ਗੁਰਦੇਵ ਜੀ ਬਖਸ਼ਿਸ਼ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਅਬ ਸਤਿਗੁਰੂ ਬਖਸ਼ਿਸ਼ ਕਰਨਗੇ, ਵਿਲੱਖਣਤਾ ਦੱਸਣਗੇ। ਸਰਪ ਮਣੀ, ਗਜ ਮਣੀ, ਪਾਰਸ ਮਣੀ, ਚਿੰਤਾ ਮਣੀ ਤੇ ਸੁਮਣੀ ਵਿੱਚ ਫਿਰ ਫਰਕ ਕੀ ਹੈ? ਪਾਰਸ ਮਣੀ ਵੀ ਹੈ ਇੱਕ, ਧਾਤੂ ਨੂੰ ਸੋਨਾ ਬਣਾ ਦੇਗੀ। ਚਿੰਤਾ ਮਣੀ ਵੀ ਇੱਕ ਹੈ, ਪਦਾਰਥ ਚੇਤਨ ਕਰੇਗਾ ਉਹ ਮਿਲ ਜਾਏਗਾ। ਗਜ ਮਣੀ ਵੀ ਹੈ ਹਾਥੀ ਦੇ, ਆ ਜਿੰਨੇ ਤੁਸੀਂ ਆ ਹੀਰੇ ਅੱਜ ਗੱਲ ਕਰ ਰਹੇ ਹੋ, ਹੈਨ ਮਣੀਆਂ ਹੀ ਨਹੀਂ, ਜਿਸਨੂੰ ਤੁਸੀਂ ਡਾਇਮੰਡ ਕਹਿੰਦੇ ਹੋ, ਹਨੀ ਨਿਕਲਦੀ ਸਰ ਵਿੱਚ ਪਹਾੜਾਂ ਵਿੱਚ। ਹੀਰਾ ਵੀ ਇੱਕ ਮਣੀ ਹੈ, ਉਹਦੀ ਕੀਮਤ ਜੋਰੀ ਜਾਣਦਾ ਹੈ। ਪਰ ਮੈਂ ਬੇਨਤੀ ਕਰ ਦੇਣਾ ਚਾਹੁੰਦਾ, ਇਹ ਧਨ ਜਦੋਂ ਵੀ ਕਿਸੇ ਨਾਲ ਤਾਂ ਜੁੜ ਜਾਂਦਾ, ਉਹਨਾਂ ਹੀ ਉਸਨੂੰ ਖਤਰਾ ਜ਼ਿਆਦਾ ਹੋ ਜਾਂਦਾ। ਜਿਹੜੇ ਲੋਕ ਆਪਣੀ ਜਵਾਨੀ ਨੂੰ ਪਰਮੇਸ਼ਰ ਤੋਂ ਭੁੱਲ ਕੇ ਸ਼ਾਨੋ ਸ਼ੌਕਤ ਵਿੱਚ ਹੁੰਦੇ ਨੇ, ਯਾਦ ਰੱਖਣਾ, ਉਹ ਜਵਾਨੀ ਹੀ ਉਹਨਾਂ ਦੀ ਦੁਨ ਬਣ ਜਾਂਦੀ ਹੈ। ਇਹ ਬੋਲ ਗੁਰੂ ਨਾਨਕ ਪਾਤਸ਼ਾਹ ਦੇ, ਮੇਰੇ ਨਹੀਂ, ਗੁਰਦੇਵ ਜੀ ਦੇ ਅਮੋਲਕ ਬੋਲ। ਧਨ ਜੋਬਨ ਦੋਏ ਵੈਰੀ ਹੋਏ। ਜਿੰਨਾ ਬੰਦਾ ਜਵਾਨੀ ਦੇ ਧਨ ਦੇ ਨਸ਼ੇ ਵਿੱਚ ਪਰਮੇਸ਼ਰ ਨੂੰ ਭੁੱਲੇਗਾ, ਓਨੀ ਹੀ ਆਪਣੇ ਨਾਲ ਦੁਸ਼ਮਣੀ ਜ਼ਿਆਦਾ ਕਮਾਏਗਾ, ਆਪਣੇ ਨਾਲ ਦੁਸ਼ਮਣੀ ਕਮਾਏਗਾ। ਸਤਿਗੁਰੂ ਦੇ ਇੱਕ ਹੋਰ ਬੋਲ, ਰਾਜ ਜੋਬਨ ਬਿਸਰੰਤ ਹਰ, ਮਾਇਆ ਮਹਾਂ ਦੁੱਖ ਮਹਾਂਤ ਕਹੈ। ਸਤਿਗੁਰੂ ਮਹਾਤਮਾ ਲੋਕ ਇਹ ਗੱਲ ਕਹਿੰਦੇ ਨੇ ਰੱਬ ਦੇ ਬਾਰੇ, ਰਾਜ ਵੀ ਜਵਾਨੀ ਵੀ ਤੇ ਮਾਇਆ ਵੀ ਬੜੇ ਵੱਡੇ ਦੁੱਖ ਨੇ ਜਿਹਨੂੰ ਭੁੱਲ ਜਾਈਏ। ਆਸ ਪਿਆਸ ਰਮਨ ਹਰ ਕੀਰਤਨ, ਇਹ ਪਦਾਰਥ ਭਾਗਵੰਤ ਲਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।